छोटी उम्र दे विच मिली हुई जड़ी खुशी हुंदी है ना वो इंसान नू सियाना बनावे या ना बनावे, पर छोटी उम्र दे विच मिलिया होया दुख जड़ा हुंदा ना वो इंसान नू जरूर सियाना बना दिंदा। ते इंसान गुंजलां जड़ियां ने ना उन्हों सुलझाउणियां सिख जांदा है छोटी उम्र दे विच ही, क्योंकि दुख जड़े हुंदे ने तुहानू मजबूत बनाउंदे ने, तुहानू परपक्क बनाउंदे ने। उन्हां दुखां दे नाल लड़न दी शक्ति जड़ी है ना असीं अपने अंदर किवें पैदा करनी है वह असी बहुत छोटी उम्र च सीख जाने। सो जिंदगी दे विच कदे भी तुसी देखियो जिन्हां लोकां ने अपनी उम्र दे पहले पड़ाव दे विच दुख झले हुए ने ना, औखां वाला समां कट्टिया होया ना, तां वह अगेरी जिंदगी दे विच जरूर कामयाब हुंदे ने, क्योंकि कामयाबी दे राह उन्हां नूं पता लग जांदे ने कि किवें तराशने ने, किवें अपने आप नूं हार मिलण ते मजबूत करना, किवें अपने राहां नूं दिशा देनी है। सो इस करके जे जिंदगी दे विच कदे भी थोड़े बहुते दुखां दे नाल वाह पै जाए ना, घबराउणा नहीं चाहीदा, हिम्मत ते हौसला रखो ते ये सोचो कि ये दुख जिहड़े ने ना सानूं मजबूत बना रहे ने, ते जदों इन्हां दे राहां विचों असीं लंघ जावांगे ना तां एक सोहणी जी राह साडा इंतजार कर रही हुंदी है, ते उस राह दे उत्ते तुर के यकीन मन्नो हर पल हर लम्हा हर घड़ी जिहड़ी है ना तुहानूं खुशी दा अहसास करवाउंदा, ते तुहानूं माण महसूस हुंदा है कि तुसीं किन्ने औखे राहां विचों लंघ के इन्नी सोहणी डगर वल तुर पए हो। सो उम्मीद है तुहानूं सारिआं नूं अज दा विचार चंगा लग्गिआ होएगा। सो अज दे इस प्रोग्राम दे विच सिलसिला लैके आ गया जी रौनक वेड़े दी, ते अज इस वेड़े दे विच रौनकां तुसीं लाउणियां ने, तुहानूं पता ही है वी साडे वेड़े दे विच रौनकां किवें लगदियां ने तुहाडी आवाज़ दे नाल, जिहदे विच तुसीं सानूं बोलियां टप्पे माइए गीत रचनावां कवितावां कहानियां कोई समाज नूं बदलण वाली चंगी गल होवे उहदी वी सांझ पा सकदे हो। समाज नूं बदलण वाली गल दी गल आपां हमेशा इस लई करदे हां क्योंकि साडे समाज दे विच बहुत सारियां कुरीतियां, बहुत सारा गुस्सा, बहुत सारी ईरखा, बहुत सारी जैलसी, अजिहे शब्द जिहड़े असीं अपनी जिंदगी दे नेड़े तेड़े वी लिआउणा नहीं चाहुंदे, पर अज कल इन्हां शब्दां दे नाल ना साडा वाह वास्ता हमेशा कदे ना कदे पै जांदा है, कोई ना कोई अपना इन्हां अल्फाजां दे विच ग्रस्त होया सानूं दिख जांदा है। सो इन्हां शब्दां तों बचण दी लोड़ है, ते जे कोई लगदा तुहानूं फसिया ना तां कोशिश करिया करो मोटिवेशन जिहड़ी है अगले नूं दो कि भाई इन्हां विचारां तों वाह वास्ता ते नाता तोड़ लो जे चंगा जीवन जीउणा है। सो मैनूं लगदा वी चंगीआं गल्लां दा जे प्रचार करांगे किते ना किते किसे दे दिल दिमाग ते चंगा असर जरूर कर देणगीआं। फिलहाल हुण चलदे हां जी साडे जिहड़े प्रोग्राम दे स्पोंसर्स ने उहनां दे वल। सो सब तों पहलां प्रोग्राम दे विच दिलों धन्नवाद करदे आं कमलजीत कौर जी दा जो इटली वाले ने अपने बेटे दी विआह दी खुशी दे विच साडे इस शो नूं स्पोंसर कीता है। कमलजीत जी बहुत बहुत शुक्रिया तुहाडा, बख्शी जी दुबई तो हमेशा इस प्रोग्राम नूं मान सम्मान बख्शदे ने, बख्शी जी तुहाडा भी बहुत बहुत शुक्रिया। जसविंदर जी विनीपैग वाले हो तुहाडा भी बहुत बहुत शुक्रिया कि तुसीं भी अपनी मेहनत की कमाई दे विच इस प्रोग्राम नूं मान थान बख्शदे हो, ते नाल ही इटली वाले साडे स्रोते जो हमेशा साडे नाल नाम पाउण दी जिहड़ी है सांझ नाम दी उस तो ग्रेज करते हैं, पर फिर भी असी दिलों थोड़ा धन्यवाद करते हैं कि तुसी सारे मिल के इस प्रोग्राम नूं इन्ना माण बख्श दिओ, दिलों शुक्रिया। ते हाँ बाकी दे जिहड़े साडे प्रोग्राम दे नाल जुड़े हुए साडे परिवारक मैंबर ने, जे तुहाडे मन दे विच वी इस प्रोग्राम नूं स्पोंसर करन दा विचार आ रहा तां बिल्कुल तुसी भी कर सकदे हो इस प्रोग्राम नूं माण तान जिहड़ा दे सकदे हो, पर हाँ अपनी खुशी दे नाल जबरदस्ती कोई नहीं है। सो ऐसी साडे प्रोग्राम दे स्पोंसर्स दा दिलों शुक्रिया। ते हुण किहड़ा फोन नंबर है जिहड़ा तुहानूं इस प्रोग्राम दे विच लैके आऊगा, सो लो जी फोन नंबर फटाफट नोट कर लो, +91 जरूर लगा लो 7626983391 भारती स्टूडियो दा नंबर जिस प्रोग्राम दे विच तुहानूं लैके आ जाऊगा, तुहाडी सांझ जिहड़ी है साडे नाल बन जाऊगी ते तुसीं इस प्रोग्राम दे विच आ जाओगे। सो +91 7626983391 ये नंबर है। तो इस प्रोग्राम दे विच अज बहुत सारे मेरे को सुनेहे पहुँच चुके हैं जिन्हां दी सांझ आपां पाउणी है, कॉल्स जिहड़ियां ने उन्हां दा सिलसिला भी शुरू हो चुके हैं, पर नाल अज मैं ना तुहानूं कुछ ऑडियो मैसेजेस भी सुनाउणे हैं जिहड़े हर बार रह जांदे ने, ते मैं हर बार उन्हां नूं क्यों करके रखदी हुंदी आ ते सोचदी हुंदी आ इस बार तां जरूर इन्हां दी सांझ पावांगे, पर अज मेरी कोशिश रहेगी कि नाल नाल प्रोग्राम च आपां उन्हां सारे ऑडियो मैसेजेस जो हजे अधूरे पए ने
ਤੇ ਜਿਹੜੇ ਤੁਹਾਨੂੰ ਬਿਲਕੁਲ ਵੀ ਸੁਣਾਈ ਨਹੀਂ ਗਏ ਉਹਨਾਂ ਦੀ ਸਾਂਝ ਜ਼ਰੂਰ ਪਾਈਏ। ਫਿਲਹਾਲ ਪ੍ਰੋਗਰਾਮ ਦੇ ਨਾਲ ਜੁੜ ਚੁੱਕੇ ਨੇ ਜੀ ਦਵਿੰਦਰ ਕੌਰ ਧਾਲੀਵਾਲ ਜੀ, ਅਮੈਰੀਕਾ ਤੋਂ ਆ ਗਏ ਨੇ ਬਹੁਤ ਹੀ ਸੋਹਣਾ ਗੁਲਾਬ ਦਾ ਫੁੱਲ ਲੈ ਕੇ। ਸੋ ਸਵਾਗਤ ਪਰਮਿੰਦਰ ਖਹਿਰਾ ਜੀ ਵੀ ਟੋਰੰਟੋ ਕੈਨੇਡਾ ਤੋਂ ਜੁੜ ਗਏ ਨੇ ਜੀ, ਬਹੁਤ ਹੀ ਸੋਹਣਾ ਫੁੱਲਾਂ ਦਾ ਗੁਲਦਸਤਾ ਅਤੇ ਸਤਿ ਸ਼੍ਰੀ ਅਕਾਲ ਇਹਨਾਂ ਦੇ ਨਾਲ ਵੀ ਪਹੁੰਚੀ ਹੈ। ਜਸਵਿੰਦਰ ਸ਼ਰਮਾ ਜੀ ਵੀ ਪ੍ਰੋਗਰਾਮ ਦੇ ਨਾਲ ਸਾਂਝ ਬਣਾ ਚੁੱਕੇ ਨੇ ਅਤੇ ਨਾਲ ਹੀ ਹਰਮੇਲ ਜੀ ਜਿਹੜੇ ਆ ਵਕੀਲ ਸਾਹਿਬ ਬਠਿੰਡਾ ਤੋਂ ਆ ਗਏ ਨੇ, ਸਤਿ ਸ਼੍ਰੀ ਅਕਾਲ ਗਗਨ ਭੈਣ ਤੁਹਾਨੂੰ ਵੀ ਸਤਿ ਸ਼੍ਰੀ ਅਕਾਲ। ਅਵਤਾਰ ਜੀ ਦੇਹਰਾਦੂਨ ਉੱਤਰਾਖੰਡ ਤੋਂ ਪ੍ਰੋਗਰਾਮ ਦੇ ਨਾਲ ਜੁੜ ਗਏ ਨੇ। ਭੀਮ ਸੈਨ ਜੀ, ਰਾਜ ਰਾਣੀ, ਨਨੀ ਮੁਨੀ ਪੈਰੀ ਜੀ ਕਾਟੋ ਅਤੇ ਅਨਿਕੇਤ ਹਮੇਸ਼ਾ ਇਹਨਾਂ ਦੇ ਨਾਲ ਹੁੰਦੇ ਆ ਜੀ, ਇਹਨਾਂ ਦੀ ਸਾਂਝ ਵੀ ਜਿਹੜੀ ਹੈ ਇਸ ਵੇਲੇ ਪ੍ਰੋਗਰਾਮ 'ਚ ਬਣ ਚੁੱਕੀ ਹੈ। ਅਤੇ ਇਸ ਵੇਲੇ ਮੋਹਨ ਜੀ ਬਠਿੰਡਾ ਤੋਂ ਆ ਗਏ ਨੇ ਜੀ, ਸਤਿ ਸ਼੍ਰੀ ਅਕਾਲ ਇਹਨਾਂ ਦੇ ਵੱਲੋਂ ਵੀ ਆ ਗਈ ਹੈ ਇਸ ਪ੍ਰੋਗਰਾਮ ਦੇ ਵਿੱਚ। ਅਤੇ ਨਾਲ ਹੀ ਪ੍ਰੋਗਰਾਮ ਦੇ ਵਿੱਚ ਅਵਤਾਰ ਸਿੰਘ ਜੀ ਦੇਹਰਾਦੂਨ ਉੱਤਰਾਖੰਡ ਤੋਂ, ਮਲਕੀਤ ਸਿੰਘ ਜੀ ਕੜੀ ਸਾਜ ਪ੍ਰੋਗਰਾਮ ਦੇ ਨਾਲ ਜੁੜ ਗਏ ਨੇ ਗੋਨਿਆਣਾ ਮੰਡੀ ਤੋਂ। ਸੋ ਗਗਨ ਜੀ ਕਹਿੰਦੇ ਪ੍ਰੋਗਰਾਮ ਨੂੰ ਸੁਣ ਰਹੇ ਹਾਂ, ਸੋ ਬਹੁਤ ਬਹੁਤ ਸ਼ੁਕਰੀਆ। ਅਤੇ ਜਗਜੀਤ ਸਿੰਘ ਰਤਨ ਜੀ ਪਿੰਡ ਕੋਟ ਗੁਰੂ ਤੋਂ ਪ੍ਰੋਗਰਾਮ ਦੇ ਨਾਲ ਜੁੜ ਚੁੱਕੇ ਨੇ। ਗਗਨਦੀਪ ਕੌਰ ਮੈਡਮ ਜੀ ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ, ਜਗਜੀਤ ਸਿੰਘ ਰਤਨ ਪਿੰਡ ਕੋਟ ਗੁਰੂ ਤੋਂ। ਸੋ ਹੁਣ ਜਗਜੀਤ ਜੀ ਮੈਂ ਤੁਹਾਡਾ ਨਾਮ ਜਿਹੜਾ ਬਿਲਕੁਲ ਸਹੀ ਪ੍ਰੋਨਾਊਂਸ ਕਰਦੀ ਹਾਂ, ਕੋਠਾ ਗੁਰੂ ਨਹੀਂ, ਹੁਣ ਮੈਂ ਕਹਿੰਦੀ ਕੋਟ ਗੁਰੂ। ਸੋ ਲਓ ਜੀ ਕਹਿੰਦੇ ਅਸੀਂ ਆਪਣੀ ਆਵਾਜ਼ ਦੇ ਵਿੱਚ ਕੁਝ ਬੋਲੀਆਂ ਭੇਜ ਦਿੱਤੀਆਂ ਨੇ। ਸੋ ਕਿਆ ਬਾਤ ਹੈ, ਜ਼ਰੂਰ ਤੁਹਾਡੀਆਂ ਬੋਲੀਆਂ ਜਿਹੜੀਆਂ ਨੇ ਤਮਾਮ ਪਰਿਵਾਰਿਕ ਮੈਂਬਰਾਂ ਦੇ ਨਾਲ ਸਾਂਝੀਆਂ ਕਰਾਂਗੇ। ਪਰ ਨਾਲ ਹੀ ਮੇਰੇ ਕੋਲ ਇੱਕ ਨੰਬਰ ਜਿਸ ਤੋਂ ਕਾਲ ਪ੍ਰੋਗਰਾਮ ਦੇ ਵਿੱਚ ਆ ਚੁੱਕੀ ਹੈ। ਸੋ ਇਹ ਨੰਬਰ ਕਿੱਥੋਂ ਹੁੰਦਾ ਹੈ, ਕੌਣ ਇਸ ਨੰਬਰ 'ਤੇ ਸਾਡੇ ਨਾਲ ਸਾਂਝ ਪਾਉਣ ਵਾਲੇ ਨੇ, ਇਹ 'ਤੇ ਆਪਾਂ ਨੂੰ ਸਾਂਝ ਬਣਾ ਕੇ ਪਤਾ ਚੱਲਣਾ ਹੈ। ਅਤੇ ਲਓ ਫਿਰ ਆਪਾਂ ਚੱਲਦੇ ਹਾਂ ਜੀ ਸਾਡੇ ਇਹਨਾਂ ਸਰੋਤਿਆਂ ਦੇ ਵੱਲ ਜੋ ਇਸ ਵੇਲੇ ਸਾਡੇ ਨਾਲ ਜੁੜ ਚੁੱਕੇ ਨੇ। 5 7 8 ਨੰਬਰ ਲਾਸਟ, ਤੇ ਨੰਬਰ ਕਿੱਥੋਂ ਦਾ ਹੁਣ ਇਹ ਆਪੇ ਹੀ ਦੱਸਣਗੇ। ਸੋ ਬਹੁਤ ਬਹੁਤ ਸਵਾਗਤ ਜੀ ਪ੍ਰੋਗਰਾਮ 'ਚ। ਹਾਂਜੀ, ਮੇਰੇ ਵੱਲੋਂ ਜੀ ਤੁਹਾਨੂੰ ਤੇ ਤੁਹਾਡੇ ਸਾਰੇ ਹੀ ਸੁਣਨ ਵਾਲੇ ਪਿਆਰ ਸਤਿਕਾਰ ਵਾਲਿਆਂ ਨੂੰ ਬਲਜੀਤ ਸਿੰਘ ਵੱਲੋਂ ਬਹੁਤ ਬਹੁਤ ਪਿਆਰ ਸਤਿਕਾਰ, ਤੇ ਆਸ ਕਰਦੇ ਹਾਂ ਜੀ ਤੁਸੀਂ ਸਾਰੇ ਹੀ ਆਪਣੇ ਘਰਾਂ ਦਰਾਂ ਵਿੱਚ ਉਸ ਵਾਹਿਗੁਰੂ ਦੀ ਮਿਹਰ ਸਦਕਾ ਠੀਕ ਠਾਕ ਹੋਵੋਗੇ ਜੀ। ਵਾਹ ਜੀ ਵਾਹ, ਕਿਆ ਬਾਤ ਹੈ ਬਲਜੀਤ ਜੀ, ਬਹੁਤ ਸੋਹਣਾ ਅੰਦਾਜ਼, ਬਿਲਕੁਲ ਨਪੇ ਤੁਲੇ ਸ਼ਬਦਾਂ ਦੇ ਵਿੱਚ ਪਹੁੰਚੇ ਹੋ ਤੁਸੀਂ। ਸੋ ਪਹਿਲੀ ਵਾਰ ਤੁਹਾਡੀ ਇਸ ਆਵਾਜ਼ ਨੂੰ ਅਸੀਂ ਇਸ ਮੰਚ 'ਤੇ ਸਾਡੇ ਰੌਣਕ ਵਿਹੜੇ ਦੀ ਸਿਲਸਿਲੇ ਦੇ ਵਿੱਚ ਸੁਣ ਰਹੇ ਹਾਂ, ਬਹੁਤ ਖੁਸ਼ੀ ਹੋਈ। ਸਭ ਤੋਂ ਪਹਿਲਾਂ ਤਾਂ ਤੁਹਾਡਾ ਨਿੱਘਾ ਜਿਹਾ ਸਵਾਗਤ, ਅਤੇ ਹੁਣ ਅਸੀਂ ਇਹ ਵੀ ਜਾਣਨਾ ਚਾਹਾਂਗੇ ਕਿ ਤੁਸੀਂ ਕਿਹੜੀ ਧਰਤੀ ਤੋਂ ਸਾਡੇ ਨਾਲ ਜੁੜੇ ਹੋ, ਕਿਉਂਕਿ ਨੰਬਰ 'ਤੇ ਵਾਕਈ ਇਹ ਵਿਦੇਸ਼ ਦਾ। ਸੋ ਇਹ ਕਿਹੜੇ ਮੁਲਕ ਦਾ ਨੰਬਰ ਹੈ ਫਿਰ? ਅੱਛਾ ਜੀ, ਇਹ ਧਰਤੀ ਬਹੁਤ ਖੂਬਸੂਰਤ ਧਰਤੀ ਆ ਜੀ, ਯੂਰਪ ਦੇ ਵਿੱਚ ਜਰਮਨ ਸ਼ਹਿਰ ਆ ਜੀ, ਸਟੁਟਗਾਰਡ। ਵਾਹ ਜੀ ਵਾਹ, ਕਿਆ ਬਾਤ ਹੈ, ਜਰਮਨ ਸ਼ਹਿਰ, ਨਾਮ ਮੈਨੂੰ ਦੁਬਾਰਾ ਦੱਸੋ ਕਿਉਂਕਿ ਹੌਲੀ ਹੌਲੀ ਜ਼ੁਬਾਨ ਤੇ ਚੜ੍ਹਨਾ। ਓਕੇ, ਇਹ ਸ਼ਹਿਰ ਹੈ ਜੀ ਸਟੁਟਗਾਰਟ। ਸਟੁਟਗਾਰਟ, ਵਾਹ ਜੀ, ਕਿਆ ਬਾਤ ਹੈ। ਸੋ ਮੈਨੂੰ ਲੱਗਦਾ ਵੀ ਹੌਲੀ ਹੌਲੀ ਮੇਰੀ ਪ੍ਰੋਨੰਸੀਏਸ਼ਨ ਠੀਕ ਹੋ ਜਾਣੀ ਹੈ ਜਦੋਂ ਆਪਾਂ ਹਰ ਰੋਜ਼ ਇਹਨੂੰ ਅਨਾਊਂਸ ਕਰਿਆ ਕਰਾਂਗੇ ਪ੍ਰੋਗਰਾਮ 'ਚ। ਕਿਆ ਬਾਤ ਹੈ ਜੀ, ਮੈਂ ਪ੍ਰੋਗਰਾਮ ਤੁਹਾਡਾ ਗਾਹੇ ਬਗਾਹੇ ਸੁਣਿਆ ਜੀ, ਲੇਕਿਨ ਸੀਗਾ ਭਈ ਜਿਸ ਦਿਨ ਇੱਕ ਢੁਕਵਾਂ ਸਮਾਂ ਹੋਊਗਾ ਜਾਂ ਕਿਤੇ ਰੱਬ ਨੇ ਮੌਕਾ ਦਿੱਤਾ ਤੁਹਾਡੇ ਨਾਲ ਬੋਲਾਂ ਦੀ ਸਾਂਝ ਜਿਹੜੀ ਆ ਪਾਵਾਂਗੇ, ਤੇ ਮੈਂ ਸੁਣਦਾ ਹੁੰਦਾ ਕੀ ਕਹਿੰਦੇ ਆ ਉਮਦਾ ਲੋਕ ਉਮਦਾ ਆਪਣੀਆਂ ਗੱਲਾਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਆ ਜੀ। ਤੇ ਮੈਂ ਤੁਹਾਡੇ ਨਾਲ ਅੱਜ ਥੋੜੀਆਂ ਨਾ ਗੁਰਦਿਆਲ ਰੋਸ਼ਨ ਹੋਣਾ ਦੀਆਂ ਲਾਈਨਾਂ ਲਿਖੀਆਂ ਹੋਈਆਂ ਆ ਜੀ, ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ ਜੀ। ਜ਼ਰੂਰ ਜ਼ਰੂਰ, ਆ ਜਾਓ ਫਿਰ ਜੀ। ਰਾਹਾਂ ਚ ਵਿਛਿਆ ਖੂਨ ਤੇ ਗਮ ਜਦ ਕਹਾਣੀਆਂ ਭੁੱਲੇ ਨਾ ਕਾਲਾ ਦੌਰ ਤੇ ਸਾਂਝਾਂ ਪੁਰਾਣੀਆਂ ਇਹੀ ਮੇਰੇ ਪੰਜਾਬ ਨੂੰ ਦਿੱਤਾ ਆਜ਼ਾਦੀਏ ਤਵਿਆਂ ਤੇ ਜਲੀਆਂ ਰੋਟੀਆਂ ਚੁੱਪ ਚੁੱਪ ਮਧਾਣੀਆਂ ਵੱਡੇ ਗਏ ਲੁੱਟੇ ਗਏ ਰਾਹਾਂ ਚ ਕਾਫਲੇ ਸੂਹੇ ਮੜਾ ਸੇ ਬਨ ਲਏ ਨਦੀਆਂ ਦੇ ਪਾਣੀਆਂ
ਉਹਨਾਂ ਨੇ ਖੂਹਾਂ ਖਾਤਿਆਂ ਵਿੱਚ ਘਰ ਬਣਾ ਲਏ, ਅਜ਼ਮਤ ਲੁਟਾ ਜੋ ਪਰਤੀਆਂ ਤੀਆਂ ਤਿਆਣੀਆਂ। ਹਾਏ ਦਿਲਾ ਲਾਸ਼ਾਂ ਨੂੰ ਕਫ਼ਨ ਵੀ ਨਾ ਮਿਲ ਸਕੇ, ਜਦ ਰਾਜਿਆਂ ਦੇ ਨਾਲ ਮਰ ਗਈਆਂ ਸਿਰਾਣੀਆਂ। ਮੈਂ ਕਿਸ ਤਰ੍ਹਾਂ ਕਹਿ ਦਿਆਂ ਫਿਜ਼ਾ ਉਦਾਸ ਹੈ, ਜਦ ਪਿੰਜਰੇ ਵਿੱਚ ਕੈਦ ਹਨ ਚਿੜੀਆਂ ਨਿਤਾਣੀਆਂ। ਦੋ ਟੁਕੜਿਆਂ ਵਿੱਚ ਵੰਡਿਆ ਪੰਜਾਬ ਕੂਕਦੇ, ਸਾਈਆਂ ਲਿਆ ਦੇ ਮੋੜ ਕੇ ਯਾਦਾਂ ਸੁਹਾਣੀਆਂ। ਰੋਸ਼ਨ ਮਨਾਵਾਂ ਜਸ਼ਨ ਮੈਂ, ਸੰਭਵ ਅਜੇ ਨਹੀਂ, ਰੋ ਲੈਣ ਦੇ ਅੱਜ ਰੱਜ ਕੇ ਮੈਨੂੰ ਮੇਰੇ ਤੁਹਾਣੀਆਂ। ਰਾਹਾਂ ਚ ਵਿਛਿਆ ਖੂਨ ਤੇ ਗਮਜ਼ਦ ਕਹਾਣੀਆਂ, ਭੁੱਲੇ ਨਾ ਕਾਲਾ ਦੌਰ ਤੇ ਸਾਂਝਾਂ ਪੁਰਾਣੀਆਂ। ਭੁੱਲੇ ਨਾ ਕਾਲਾ ਦੌਰ ਤੇ ਸਾਂਝਾਂ ਪੁਰਾਣੀਆਂ। वाह जी वाह, ਧੰਨਵਾਦ। क्या बात है, क्या बात है बलजीत जी, बहुत ही प्यारी ते सुरीली तुहाड़ी आवाज़ है। यकीन मनियो भी कुछ आवाज़ां होंदियां जदों असीं सुणदे हां ते जी करदा है कि ये हमेशा चलदियां रहन साडे आले दुआले। सो इस तरीके दा एहसास क्या तुहाड़ी आवाज़ दे नाल होया, बहुत वधिया लग्या। ते साडे जिन्ने भी इस वेले परिवारिक मैंबर ने धड़ा धड़ उहनां दे मेरे कोल सुनेहे पहुंच गए ने, तुहाडे वास्ते ने स्पैशल, ते अज आपां जरूर तुहाडे नाल सांझे करांगे। सतपाल किंगरा जी जिहड़े आ प्रोग्राम दे नाल जुड़े ने कह रहे आ वाह जी वाह, जर्मन वाले इंज लगा है ਜਿਵੇਂ ਗੁਰਪਾਲ ਸਿੰਘ ਪਾਲ ਗਾ ਰਹੇ ਨੇ, ਬਾ ਕਮਾਲ ਪੇਸ਼ਕਾਰੀ ਤੁਹਾਡੀ। ਤੇ ਰਣਜੀਤ ਜੀ ਦੁਬਈ ਤੋਂ ਕਹਿ ਰਹੇ ਆ ਜੀ ਬਹੁਤ ਹੀ ਵਧੀਆ ਗੀਤ ਜਿਹੜਾ ਤੁਸੀਂ ਸਾਂਝਾ ਕੀਤਾ। ਜਸਵਿੰਦਰ ਸ਼ਰਮਾ ਜੀ ਕਹਿ ਰਹੇ ਆ ਚੰਡੀਗੜ੍ਹ ਤੋਂ, ਵਾਹ ਜੀ ਵਾਹ ਬਲਜੀਤ ਜੀ, ਬਹੁਤ ਹੀ ਵਧੀਆ ਤੁਹਾਡੀ ਆਵਾਜ਼। ਤੇ ਨਾਲ ਹੀ ਹਰਦੁਆਰੀ ਜੀ ਜਿਹੜੇ ਅਮਰੀਕਾ ਤੋਂ ਜੁੜੇ ਹੋਏ ਨੇ ਤੇ ਕਹਿ ਰਹੇ ਆ ਵਾਹ ਜੀ ਵਾਹ ਬਲਜੀਤ ਜੀ ਦੀ ਆਵਾਜ਼ ਬਹੁਤ ਖੂਬ, ਬਹੁਤ ਵਧੀਆ ਲੱਗਿਆ ਗਗਨ ਭੈਣ ਇਹਨਾਂ ਨੂੰ ਸੁਣ ਕੇ। ਤੇ ਨਾਲ ਹੀ ਪ੍ਰੋਗਰਾਮ ਦੇ ਵਿੱਚ ਜਸਵੀਰ ਭਲੂਰੀਆ ਜੀ ਜਿਹੜੇ ਆ ਕੈਨੇਡਾ ਤੋਂ ਪ੍ਰੋਗਰਾਮ ਦੇ ਨਾਲ ਜੁੜ ਗਏ ਨੇ, ਬਹੁਤ ਖੂਬ ਬਲਜੀਤ ਸਿੰਘ ਜੀ, ਖੂਬਸੂਰਤ ਆਵਾਜ਼ ਅਤੇ ਅੰਦਾਜ਼, ਚੰਗਾ ਲੱਗਾ ਕਿ ਸ਼ਾਇਰ ਦਾ ਨਾਂ ਤੁਸੀਂ ਪਹਿਲਾਂ ਹੀ ਬੋਲਿਆ। ਸੋ ਬਹੁਤ ਪਿਆਰਾ ਤੁਹਾਡਾ ਅੰਦਾਜ਼। ਅਤੇ ਬਖਸ਼ੀ ਜੀ ਦੁਬਈ ਤੋਂ ਕਹਿ ਰਹੇ ਨੇ ਜੀ ਕਿਆ ਬਾਤ ਹੈ, ਨਿਊ ਕਾਲਰ, ਗ੍ਰੇਟ ਪਰਫੋਰਮੈਂਸ ਗਗਨ ਜੀ, ਮਾਸ਼ਾ ਅੱਲਾ। ਕੈਪਟਨ ਬਲਜਿੰਦਰ ਸਿੰਘ ਪ੍ਰਿੰਸੀਪਲ ਸਾਹਿਬ ਲੁਧਿਆਣਾ ਤੋਂ, ਵਾਹ ਜੀ ਵਾਹ, ਕਿਆ ਬਾਤ ਹੈ, ਬਹੁਤ ਹੀ ਪਿਆਰੀ ਆਵਾਜ਼ ਅਤੇ ਬਹੁਤ ਹੀ ਸੋਹਣਾ ਗੀਤ ਜਿਹੜਾ ਇਹਨਾਂ ਨੇ ਸਾਂਝਾ ਕੀਤਾ, ਬਹੁਤ ਵਧੀਆ ਲੱਗਿਆ। ਅਤੇ ਮਨਪ੍ਰੀਤ ਜੀ ਵੋਲਵਰ ਹੈਮਟਨ ਤੋਂ ਬਹੁਤ ਸਾਰੇ ਥਮਸ ਅਪ ਭੇਜ ਰਹੇ ਨੇ, ਕਹਿੰਦੇ ਕੰਨਾਂ ਨੂੰ ਰਸ ਆ ਗਿਆ ਗਗਨ ਜੀ ਇਸ ਆਵਾਜ਼ ਨੂੰ ਸੁਣ ਕੇ, ਬਹੁਤ ਪਿਆਰੀ ਇਹਨਾਂ ਦੀ ਆਵਾਜ਼ ਹੈ। ਅਤੇ ਨਾਲ ਹੀ ਪ੍ਰੀਤਿੰਦਰ ਜੀ ਜਰਮਨ ਦੇ ਲੇਅਰ ਸ਼ਹਿਰ ਤੋਂ ਜੁੜੇ ਨੇ, ਸੋ ਕਹਿ ਰਹੇ ਆ ਜੀ ਬਹੁਤ ਸੋਹਣਾ ਗੀਤ ਗਗਨ ਜੀ। ਦਲਬੀਰ ਜੀ ਵਿਨੀਪੈਗ ਤੋਂ ਬਹੁਤ ਸਾਰੇ ਥਮਸ ਅਪ, ਕਲੈਪਿੰਗਸ ਅਤੇ ਸਤਿ ਸ਼੍ਰੀ ਅਕਾਲ ਤੁਹਾਡੇ ਵਾਸਤੇ ਪਹੁੰਚ ਚੁੱਕੀ ਹੈ। ਅਤੇ ਨਾਲ ਹੀ ਰਾਜੂ ਜੀ ਅਤੇ ਕਿਰਨ ਬਸੀ ਜੀ ਜਿਹੜੇ ਆ ਵੈਨਕੂਵਰ ਤੋਂ ਪ੍ਰੋਗਰਾਮ ਦੇ ਨਾਲ ਜੁੜੇ ਹੋਏ ਨੇ, ਸੋ ਕਿਆ ਬਾਤ ਹੈ। ਅਤੇ ਗੁਰਜੀਤ ਜੀ, ਸ਼ਰਨਜੀਤ ਕੌਰ ਜੀ ਇਟਲੀ ਤੋਂ ਜੁੜ ਚੁੱਕੇ ਨੇ, ਕਹਿੰਦੇ ਵੀਰ ਜੀ ਸਟੂਟਕਰ ਜਰਮਨੀ ਤੋਂ ਕਵਿਤਾ ਸੁਣਾ ਕੇ ਕਮਾਲ ਕਰ ਦਿੱਤੀ, ਕਵਿਤਾ ਬਾ ਕਮਾਲ। ਸੋ ਮੇਰੇ ਕੋਲ ਤੁਹਾਡੇ ਸ਼ਹਿਰ ਦਾ ਨਾਮ ਹੁਣ ਪੰਜਾਬੀ ਚ ਵੀ ਪਹੁੰਚ ਗਿਆ। ਹਾਂਜੀ, ਸੋ ਜਸਵਿੰਦਰ ਸ਼ਰਮਾ ਜੀ ਵੀ ਸੁਨੇਹਾ ਲਿਖ ਰਹੇ ਆ, ਕਵਿਤਾ ਕਿਆ ਬਾਤ ਹੈ ਜੀ, ਬਹੁਤ ਵਧੀਆ। ਸੋ ਵਾਕਈ ਬਹੁਤ ਵਧੀਆ ਲੱਗਿਆ ਬਲਜੀਤ ਜੀ ਤੁਸੀਂ ਇਸ ਮੰਚ ਤੇ ਆਏ, ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਸਾਨੂੰ ਤੁਹਾਡੀ ਇਹ ਆਵਾਜ਼ ਸੁਣਨ ਨੂੰ ਮਿਲਦੀ ਰਹੂਗੀ। ਕਿਆ ਬਾਤ ਹੈ ਜੀ, ਇਹਨਾਂ ਨਿੱਘੇ ਤੇ ਪਿਆਰ ਭਰੇ ਬੋਲਾਂ ਦੇ ਲਈ ਮੈਂ ਕਿਸ ਤਰ੍ਹਾਂ ਤੁਹਾਡਾ ਧੰਨਵਾਦ ਕਰਾਂ। ਜਿਹੜਾ ਸ਼ਾਇਰ ਹੈ ਜੀ, ਜਿਹੜਾ ਲਿਖਦਾ ਹੈ ਨਾ ਜੀ, ਉਹ ਪਿੱਛੇ ਨਹੀਂ ਰਹਿਣਾ ਚਾਹੀਦਾ, ਕਿਉਂਕਿ
ਸਾਨੂੰ ਮੈਂ ਤੁਹਾਨੂੰ ਪਿੱਛੇ ਜੇ 22-23 ਸਾਲ ਪਿੱਛੇ ਜਾਵਾਂ ਤੇ ਮਨਜੀਤ ਸਿੰਘ ਜੀ ਇੱਥੇ ਆਪਣੇ ਯੂਰਪ ਦੇ ਇੰਗਲੈਂਡ ਤੋਂ ਰੇਡੀਓ ਆ, ਜਿਹਨੇ ਸਾਡਾ ਟੀਵੀ ਛੁਡਾ ਦਿੱਤਾ। ਉਹਨਾਂ ਦੀ ਜਿਹੜੀ ਬੁਲੰਦ ਆਵਾਜ਼ ਆ, ਹਨਾ, ਕਿਉਂਕਿ ਜਿਹੜੀਆਂ ਕਿਉਂਕਿ 23 ਸਾਲ ਪਹਿਲਾਂ ਅਸੀਂ ਸ਼ਕਲਾਂ ਨਹੀਂ ਸੀ ਦੇਖਦੇ, ਸਾਨੂੰ ਜਿਹੜੀ ਆ ਜਿਹੜੀ ਆਵਾਜ਼ ਨੇ, ਮਤਲਬ ਹੁਣ ਪਿਛਲੇ ਕੁਛ ਸਮੇਂ ਤੋਂ ਏਦਾਂ ਹੁੰਦਾ ਆ, ਇੱਕ ਇੰਗਲਿਸ਼ ਦਾ ਲਫ਼ਜ਼ ਹੈ ਜੀ ਸਫ਼ਰ ਕਰ ਰਿਹਾ ਬੰਦਾ, ਤੇ ਇੱਕ ਪੰਜਾਬੀ ਦਾ ਹੈ ਸਫ਼ਰ ਕਰਨਾ। ਇਹ ਦੋ ਬੋਲਣ ਨੂੰ ਇਕੱਠੇ ਲੱਗਦੇ ਨੇ ਪਰ ਇਹਨਾਂ ਦੀ ਡਾਇਰੈਕਸ਼ਨ ਬਿਲਕੁਲ ਟੋਟਲ ਡਿਫਰੈਂਟ ਆ। ਮੈਂ ਉਹਨਾਂ ਦੋਹਾਂ ਚੋਂ ਨੰਗਿਆ ਜੀ, ਪੰਜਾਬੀ ਵਾਲੇ ਸਫ਼ਰ, ਇੰਗਲਿਸ਼ ਦਾ ਜਿਹੜਾ ਸਫ਼ਰ ਉਹ ਮੈਂ ਬਹੁਤ ਡੂੰਘਾ, ਮੇਰੇ ਦਿਲ ਨੂੰ ਛਾਪ ਛੱਡੀ ਆ, ਲੇਕਿਨ ਜ਼ਿੰਦਗੀ ਦਾ ਇੱਕ ਵਾਰ ਮਿਲੀ ਆ ਜੀ। ਮੈਂ ਇੱਕ ਵਾਰ ਫਿਰ ਤੁਹਾਡੇ ਲਈ, ਤੁਹਾਡੇ ਸੁਣਨ ਵਾਲਿਆਂ ਲਈ ਜਿਹੜੇ ਤੁਹਾਨੂੰ ਪਿਆਰ ਕਰਦੇ ਆ, ਤੁਹਾਡੇ ਨਿੱਕੇ ਬੋਲਾਂ ਦੇ ਲਈ ਮੈਂ ਆਸ ਕਰਦਾ ਜੀ ਤੁਸੀਂ ਸਾਰੇ ਹੀ ਆਪਣੇ ਘਰ ਦਰ ਪਰਿਵਾਰਾਂ ਦੇ ਵਿੱਚ ਹਮੇਸ਼ਾ ਹੱਸਦੇ ਵਸਦੇ ਰਹੋ, ਇਹ ਮੇਰੀ ਦਿਲੀ ਖਾਹਿਸ਼ ਆ ਜੀ ਸਾਰਿਆਂ ਵਾਸਤੇ। ਕਿਆ ਬਾਤ ਹੈ ਬਲਜੀਤ ਜੀ, ਸੋਹਣੀਆਂ ਦੁਆਵਾਂ ਦੇ ਲਈ, ਇਸ ਮੰਚ ਤੇ ਆਉਣ ਦੇ ਲਈ ਦਿਲੋਂ ਸ਼ੁਕਰੀਆ, ਪ੍ਰੋਗਰਾਮ ਦੇ ਨਾਲ ਜੁੜਨ ਦੇ ਲਈ, ਸਾਂਝ ਬਣਾਉਣ ਦੇ ਲਈ, ਸਾਡੇ ਇਸ ਵਿਹੜੇ ਦੇ ਵਿੱਚ ਆਪਣੀ ਆਵਾਜ਼ ਦੇ ਨਾਲ ਰੌਣਕ ਲਾਉਣ ਦੇ ਲਈ ਬਹੁਤ ਬਹੁਤ ਸ਼ੁਕਰੀਆ। ਮਿਹਰਬਾਨੀ ਜੀ, ਇੱਕ ਵਾਰ ਫਿਰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸੋ ਬਿਲਕੁਲ ਜੀ, ਇਹ ਸਨ ਬਲਜੀਤ ਜੀ ਜੋ ਜਰਮਨੀ ਤੋਂ, ਬਿਲਕੁਲ ਨਵੇਂ ਸਾਡੇ ਪਰਿਵਾਰਕ ਮੈਂਬਰ ਜੋ ਸਾਡੇ ਨਾਲ ਜੁੜੇ ਨੇ। ਸੋ ਸ਼ਹਿਰ ਦਾ ਨਾਮ ਮੈਨੂੰ ਹੌਲੀ ਹੌਲੀ ਲੈਣਾ ਆ ਜਾਣਾ। ਅਤੇ ਦੇਖੋ ਰਾਜਵਿੰਦਰ ਸਿੰਘ ਕੁਹਾਰ ਜੀ ਜਿਹੜੇ ਜਰਮਨ ਤੋਂ ਜੁੜ ਗਏ ਨੇ ਫੁੱਲਾਂ ਦੇ ਨਾਲ ਅਤੇ ਨਾਲ ਹੱਸ ਰਹੇ ਨੇ, ਅਤੇ ਮੈਨੂੰ ਪੰਜਾਬੀ 'ਚ ਲਿਖ ਕੇ ਭੇਜਿਆ ਨਾਮ ਕਿ ਸਟੁੱਟਗਾਰਡ। ਮੈਨੂੰ ਲੱਗਦਾ ਮੈਂ ਸਹੀ ਲੈ ਰਹੀ ਹੋਊਂਗੀ। ਹੌਲੀ ਹੌਲੀ ਨਾ ਹੁਣ ਮੈਂ ਸਾਰੇ ਸ਼ਹਿਰਾਂ ਦੇ ਨਾਮ ਜਿਹੜੇ ਆ ਨਾ ਲੈਣੇ ਸਿੱਖ ਲੈਣੇ ਨੇ। ਸੋ ਰਾਜਵਿੰਦਰ ਜੀ, ਹਮੇਸ਼ਾ ਦੀ ਤਰ੍ਹਾਂ ਤੁਹਾਡੇ ਫੁੱਲ ਬਹੁਤ ਸੋਹਣੇ ਨੇ ਜੋ ਸਾਡੇ ਵਿਹੜੇ ਨੂੰ ਮਹਿਕਾ ਜਾਂਦੇ ਨੇ ਜਦੋਂ ਤੁਹਾਡੇ ਵੱਲੋਂ ਸਾਡੇ ਕੋਲ ਪਹੁੰਚ ਜਾਂਦੇ ਨੇ, ਅਤੇ ਆਪਾਂ ਵੀ ਫਿਰ ਇਹਨਾਂ ਨੂੰ ਸਟੇਟਸ 'ਤੇ ਅਪਡੇਟ ਕਰ ਦਿੰਦੇ ਹਾਂ, ਤੁਹਾਡਾ ਸੁਨੇਹਾ ਵੀ ਪੜਾਂਗੇ। ਸੋ ਸਤਿ ਸ਼੍ਰੀ ਅਕਾਲ ਗਗਨ ਮੈਡਮ ਜੀ, ਰਾਜਵਿੰਦਰ ਸਿੰਘ ਕੁਹਾੜ ਜਰਮਨ ਤੋਂ ਜੁੜ ਚੁੱਕੇ ਹਾਂ ਜੀ ਪ੍ਰੋਗਰਾਮ ਦੇ ਨਾਲ, ਆ ਜਾਓ ਫਿਰ ਪ੍ਰੋਗਰਾਮ ਦੇ ਵਿੱਚ ਰੌਣਕਾਂ ਲਾਈਏ। ਸੋ ਬਿਲਕੁਲ ਜੀ, ਲਓ ਫਿਰ ਆਪਣੀਆਂ ਰੌਣਕਾਂ ਜਿਹੜੀਆਂ ਨੇ ਸ਼ੁਰੂ ਹੋ ਚੁੱਕੀਆਂ ਨੇ। ਸੋ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਸਾਰੇ ਆ ਸਕਦੇ ਹੋ, ਰੌਣਕਾਂ ਲਾ ਸਕਦੇ ਹੋ, ਅਤੇ ਹੁਣ ਮੇਰੇ ਕੋਲ ਜੋ ਪਹੁੰਚੀਆਂ ਹੋਈਆਂ ਬੋਲੀਆਂ ਨੇ ਨਾ ਉਹ ਵੀ ਤੁਹਾਨੂੰ ਸੁਣਾਉਣੀਆਂ ਨੇ, ਪਰ ਉਸ ਤੋਂ ਪਹਿਲਾਂ ਚੰਦ ਸੁਨੇਹੇ ਜਿਹੜੇ ਆ ਉਹਨਾਂ ਦੀ ਸਾਂਝ ਵੀ ਪਾਉਣੀ ਹੈ, ਅਤੇ ਨਾਲ ਹੀ ਸੁਰਜੀਤ ਜੀ ਬਹਿਰੀਨ ਵਾਲੇ ਵੀ ਆ ਚੁੱਕੇ ਨੇ ਆਪਣੀ ਸੁਰੀਲੀ ਜੀ ਆਵਾਜ਼ ਲੈ ਕੇ ਇਸ ਮੰਚ 'ਤੇ, ਕਿਉਂਕਿ ਸੁਰਾਂ ਨੂੰ ਬਹੁਤ ਸੋਹਣੇ ਤਰੀਕੇ ਦੇ ਨਾਲ ਪਿਰਾਉਣਾ ਇਹਨਾਂ ਨੂੰ ਬਖੂਬੀ ਆਉਂਦਾ। ਪਰ ਹਾਂ, ਇਹ ਵੇਖਾਂਗੇ ਵੀ ਅੱਜ ਕਿਹੜੀਆਂ ਸੁਰਾਂ ਦੇ ਨਾਲ ਵਾਹ ਵਾਸਤਾ ਪਾਇਆ, ਉਦਾਸ ਜੀਆਂ ਸੁਰਾਂ ਜਿਹੜੀਆਂ ਸਮੇਟੀਆਂ ਨੇ, ਜਾਂ ਫਿਰ ਅੱਜ ਹੱਸਣ ਵਜਾਉਣ ਵਾਲੀਆਂ, ਢੋਲ ਵਜਾਉਣ ਵਾਲੀਆਂ ਸੁਰਾਂ ਨੇ ਇਹਨਾਂ ਕੋਲ। ਪਰ ਉਸ ਤੋਂ ਪਹਿਲਾਂ ਮੈਂ ਚੰਦ ਕੁ ਸੁਨੇਹੀ ਜ਼ਰੂਰ ਮੈਂ ਤੁਹਾਡੇ ਨਾਲ ਸਾਂਝੇ ਕਰਦਾ। ਸੋ ਰਾਮਜੀਤ ਖੰਗੂੜਾ ਜੀ ਜਿਹੜੇ ਆ ਸਤਿ ਸ਼੍ਰੀ ਅਕਾਲ ਬੁਲਾ ਰਹੇ ਨੇ, ਇੱਕ ਵਿਚਾਰ ਸਾਂਝਾ ਕਰ ਰਹੇ, ਕਹਿੰਦੇ ਫਾਲਤੂ ਦੇ ਖਰਚਿਆਂ ਦੇ ਨਾਲ ਜ਼ਿੰਦਗੀ ਦੀ ਰੀਤ ਵਿਗੜਦੀ ਹੈ, ਫਾਲਤੂ ਦੀ ਬਹਿਸ ਦੇ ਨਾਲ ਰਿਸ਼ਤਿਆਂ ਦੀ ਪ੍ਰੀਤ ਵਿਗੜਦੀ ਹੈ। ਸੋ ਨਾ ਤਾਂ ਆਪਾਂ ਰੀਤ ਵਿਗਾੜਨੀ ਹੈ, ਨਾ ਪ੍ਰੀਤ ਵਿਗਾੜਨੀ ਹੈ, ਕਿਉਂਕਿ ਇਹ ਦੋਨੋਂ ਚੀਜ਼ਾਂ ਸਾਡੇ ਲਈ ਚੰਗੀਆਂ ਨੇ, ਪਰ ਹਾਂ ਬੁਰੀਆਂ ਰੀਤਾਂ ਤੋਂ ਬਚ ਕੇ ਰਹਿਣਾ। ਸੋ ਨਾਲ ਹੀ ਰਾਮਜੀਤ ਜੀ ਕਹਿ ਰਹੇ ਵਾਹ ਜੀ ਵਾਹ ਬਲਜੀਤ ਜੀ। ਸੋ ਤੁਸੀਂ ਕੁਲਜੀਤ ਜੀ ਲਿਖਿਆ, ਮੈਨੂੰ ਕਨਫਿਊਜ਼ ਨਾ ਕਰੋ, ਕਿਉਂਕਿ ਮੈਨੂੰ ਲੱਗਦਾ ਵੀ ਬਲਜੀਤ ਜੀ ਹੀ ਸੀ ਨਾਮ। ਸੋ ਬਲਜੀਤ ਜੀ ਨਾਮ ਦਰੁਸਤ ਕਰ ਦਿਓ। ਹਾਂ ਬਿਲਕੁਲ, ਆਪਾਂ ਫਿਰ ਦਰੁਸਤ ਕਰ ਦਿੱਤਾ। ਅਤੇ ਕਮਲਜੀਤ ਕੌਰ ਜੀ ਇਟਲੀ ਤੋਂ ਪ੍ਰੋਗਰਾਮ ਦੇ ਨਾਲ ਜੁੜੇ ਨੇ। ਗਗਨ ਜੀ, ਬਲਜੀਤ ਜੀ ਦੀ ਆਵਾਜ਼ ਬਹੁਤ ਦੇਰ ਬਾਅਦ ਸੁਣੀ ਇੰਗਲੈਂਡ ਦੇ ਰੇਡੀਓ ਤੋਂ, ਇਹਨਾਂ ਨੂੰ ਕਹਿੰਦੇ ਅਸੀਂ ਸੁਣਦੇ ਹੁੰਦੇ ਸੀ। ਸੋ ਵਧੀਆ ਲੱਗਿਆ, ਬਹੁਤ ਬਹੁਤ ਸ਼ੁਕਰੀਆ। ਅਤੇ ਨਾਲ ਹੀ ਪ੍ਰੋਗਰਾਮ ਦੇ ਵਿੱਚ ਅਗਲਾ ਸੁਨੇਹਾ ਸਤਪਾਲ ਕਿੰਗਰਾ ਜੀ ਦਾ ਪਹੁੰਚ ਚੁੱਕਿਆ। ਸਤਪਾਲ ਕਿੰਗਰਾ ਜੀ ਵੱਲੋਂ ਵੀ ਇੱਕ ਰਚਨਾ। ਸਤਪਾਲ ਜੀ, ਅੱਜ ਇਹ ਤੁਹਾਡੀ ਆਵਾਜ਼ ਦੇ ਵਿੱਚ ਸੁਣਾਂਗੇ, ਕਿਉਂਕਿ ਬਹੁਤ ਲੰਬੀ ਹੈ। ਸੋ ਜਦੋਂ ਮੈਂ ਲੰਬੀ ਰਚਨਾ ਵੇਖਦੀ ਹਾਂ ਨਾ, ਤਾਂ ਮੇਰੇ ਪਹਿਲੇ ਹੀ ਹੌਲ ਪੈਣ ਲੱਗ ਜਾਂਦੇ ਆ ਵੀ ਸ਼ਬਦ ਇੱਧਰ ਉੱਧਰ ਹੋਣਗੇ, ਅਤੇ ਫਿਰ ਸਮੇਟਣੇ, ਕਈ ਵਾਰ ਤਾਂ ਸਮੇਟੇ ਵੀ ਜਾਂਦੇ ਆ, ਪਰ ਕਈ ਵਾਰ ਨਾ ਸ਼ਬਦ ਵਿਗੜ ਜਾਂਦੇ ਆ, ਜਿਵੇਂ ਨਾ ਵੀਰੇ ਹੋਏ ਬੱਚੇ ਨਹੀਂ ਹੁੰਦੇ ਜੋ ਤੁਸੀਂ ਬਾਜ਼ਾਰ ਲੈ ਕੇ ਤੁਰ ਜਾਓ ਅਤੇ ਉਹ ਸੜਕਾਂ 'ਤੇ ਲਿਟਣ ਲੱਗ ਜਾਂਦੇ ਆ, ਅਤੇ ਸ਼ਬਦਾਂ ਦਾ ਵੀ ਕਈ ਵਾਰ ਮੇਰੇ ਨਾਲ ਆਹੀ ਹਾਲ ਹੁੰਦਾ ਜਦੋਂ ਫੜੇ ਨਹੀਂ ਜਾਂਦੇ। ਫਿਲਹਾਲ ਚਲੋ ਚੱਲਦੇ ਆਪਾਂ ਸੁਰਜੀਤ ਜੀ ਹੋਰਾਂ ਵੱਲ, ਅਤੇ ਨਾਲ ਨਾਲ ਤੁਹਾਨੂੰ ਜਿਹੜੇ ਆ ਸੁਨੇਹੇ ਪੜ੍ਹਦੇ ਰਵਾਂਗੇ ਔਰ ਸੁਣਾਉਂਦੇ ਰਹਾਂਗੇ। ਮੋਹਨ ਜੀ, ਤੁਸੀਂ ਕਿਹੜੇ ਗੁਰਜੀਤ ਜੀ ਨੂੰ ਸੁਣ ਲਿਆ? ਸੋ ਸੁਰਜੀਤ ਜੀ ਸਾਡੇ ਨਾਲ ਨੇ, ਸੋ ਹੁਣ ਤੁਸੀਂ ਵੀ ਹੱਸੀ ਜਾਂਦੇ, ਮੈਨੂੰ ਲੱਗਦਾ ਫਿਰ ਮੈਥੋਂ ਕੋਈ ਗੜਬੜ ਹੋ ਗਈ, ਮੈਨੂੰ ਦੱਸ ਦਿਆ ਕਰੋ। ਸੋ ਲਓ ਫਿਰ ਹੁਣ ਆਪਾਂ ਚੱਲਦੇ ਹਾਂ ਸੁਰਜੀਤ ਜੀ ਹੋਰਾਂ ਵੱਲ। ਸੋ ਸੁਰਜੀਤ ਜੀ, ਬਹੁਤ ਬਹੁਤ ਸਵਾਗਤ ਪ੍ਰੋਗਰਾਮ 'ਚ। ਗਗਨ ਜੀ ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ ਸੁਰਜੀਤ ਜੀ, ਅੱਜ ਕਿਹੜੇ ਸੁਰ ਫੜ ਕੇ ਲਿਆਏ ਹੋ? ਢੋਲ ਢੋਲ ਵਾਲੇ ਆ ਕਿ ਫਿਰ ਹੱਥ ਚ ਰੁਮਾਲ ਰੱਖੀਏ ਅੱਖਾਂ ਪੂੰਝਣ ਨੂੰ? ਨਹੀਂ ਸੈਡ ਜਿਹਾ ਆ ਗਿਆ। ਤੁਸੀਂ ਸਾਡੀਆਂ ਰੁਮਾਲਾਂ ਨਹੀਂ ਛਡਾਉਂਦੇ? ਮੈਨੂੰ ਜ਼ਿਆਦਾਤਰ ਗਾਣੇ ਸੈਡ ਸੌਂਗ ਸੁਣਨੇ ਪਸੰਦ ਆ। ਅੱਜ ਮੈਂ ਖਾਤ ਵੀ ਖੋਭੀ ਹੈ, ਗਲਾ ਜਿਹਾ ਪੜੀ ਜਾਂਦੀ ਹੈ, ਦੇਖੋ ਗਾ ਵੀ ਹੁੰਦਾ ਕਿ ਨਹੀਂ।
मैं ना दरअसल रोटी खा के हटदा हुंदा हां, जदी थोड़ा प्रोग्राम स्टार्ट हो जांदा ऐं ते सिरे तक फुल हुंदा कम। ऐसे करके ना मैं भी रोटी नहीं खांदी, क्योंकि जिद्दे मैं रोटी खा लो मैनू गल्ला ही नहीं आउंदी, मेरीआं गल्लां ही उलझ जांदियां ने। नहीं मेरा तो गगन जी मेरा टाइम फिक्स है 6:30 बजे खानी हो खानी, क्या गर्मी जे सर्दी 6:30 फिक्स टाइम है। मैं भी जिद्दे थोड़ी जी गड़बड़ लगे सेहत दी उदे दा उसूल बना लईदा वी अज 6:30 तो बाद रोटी नहीं खानी। यकीन मन्नो 4 दिनां च जदों फिट जे लगन लग जांदे फिर टाइम 9:30-10:30 ते पहुंच जांदा। चलो जी मैं सुनाना। हाँ जी बड़े चिरों दा बाके हाय रखी है, एक पेड़ दे बाके रखी है, जो पेड़ पराई ना जाने, जो पीड़ पराई ना जाने, कदे उस संग दुखी ना फूलांगे, दिल दी गल है सजना वे, किसी दिल वाले ना खोलांगे, दिल दी गल है सजना वे, कसी दिल वाले ना खोलांगे। हो बिछड़े हो पंछी हाँ डार तो, हो बिछड़े हो पंछी हाँ डार तो, कदे इस डाले कदे उस टाले, तिड़के है सीने च किन्ने कुसा, तिड़के है सीने च किन्ने कुसा, साडे हक विच गुजरे जो, साडे हक विच गुजरे जो, पल इक इक करके फुलांगे, दिल दी गल है सजना वे, किसी दिल वाले ना खोलांगे, दिल दी गल है सजना वे, किसी दिल वाले ना खोलांगे। महफिल दे बिच बैके भी तनहाइया मेरे पल्ले आ, महफिल दे बिच बैके भी तनहाइया मेरे पल्ले आ, 100 दुखी ने हिजरां दे नाल मेरे, 100 दुखी ने हिजरां दे नाल मेरे, फिर भी क्यों लगदा के कल्ले आ, ऐ तोहफा मुहब्बतां च मिलिया ऐ जो, ऐ तोहफा मुहब्बतां च मिलिया ऐ जो, पैरां च इंज ना रोलांगे, दिल दी गल है सजना वे, किसी दिल वाले ना खोलांगे, दिल दी गल है सजना वे, किसी दिल वाले ना खोलांगे, किसी दिल वाले ना खोलांगे। सर जी जी बहुत सोहना गीत। सो बिल्कुल जी, दिल दियां गल्लां हर किते खोलियां भी नहीं जांदियां ते हर जगह खोलनियां भी नहीं चाहीदियां, क्योंकि ये गल्लां जिहड़ियां बहुत खास हुंदियां ते अज उन्ने ही सोहणे अंदाज दे विच तुसीं इन्हां गल्लां नूं इस मंच ते सुरीली आवाज़ दे विच लैके पहुंचे। बहुत सारे सुनेहे आ गए ने। अर्शदीप जी जिहड़े आ
जयगढ़। कल मैनू अर्शदीप जी ने दसिया सी पिंड दा नाम ते कुछ होर है ते फैजगढ़ लभ लिया। सो अर्श फैजगढ़ तो कह रहे ने कि मैनू भी कहिंदे सैड सोंग बहुत वधिया लगदे ने, बहुत सोहणी आवाज़ च गीत जिहड़ा सांझा कीता, हार्ट टचिंग गीत सीगा। सो नाल ही प्रोग्राम दे विच अगला सुनेहा पहुँच गया राणा जहांगीर जी दे बेलजियम तो, बहुत ही सोहणी आवाज़ सुरजीत जी दी, ते क्या बात है, सूरज प्रकाश जी दीनानगर तो जुड़ चुके ने जी, सत श्री अकाल दे नाल, बहुत सारे स्माइलीज इन्हां वल जिहड़े पहुँचा दिते गए साडे कोल, ते नाल ही बख्शी जी दुबई तो कह रहे सुरजीत जी रियली स्वीट वॉइस माशा अल्लाह। सो जसविंदर शर्मा जी भी प्रोग्राम दे नाल जुड़े हुए ने, ते नाल ही बख्शी जी दुबई तो, ते कह रहे जी बहुत ही वधिया आवाज़, ते जसविंदर शर्मा जी भी कह रहे हैं कि बहुत सोहनी आवाज़, ते गगन जी कहिंदे बहुत सोहना प्रोग्राम चल रहा, बहुत बहुत शुक्रिया, ते बहुत बहुत शुक्रिया सुरजीत जी, थोड़ा भी अज बहुत सोहना जी, बहुत बहुत शुक्रिया। मनप्रीत जी वॉल्वर हैम्पटन तो भी कह रहे हैं सुरजीत जी ने बहुत ही सोहना गीत सुनाया, ते नाल ही प्रोग्राम दे विच अज जसवीर भलूरिया जी की मेरे को ना एक रचना पहुंची है, सतपाल जी होर ने सांझी की है, ते सतपाल जी कह रहे हैं कि गगन जी ये रचना जिहड़ी है ना तुसी सांझी करनी है, सो मैं सांझी करनी है, चलो फिर मैं करूँगी, जे शब्द मेरे इधर उधर गए तो तुसी समझ लेना, एडजस्ट कर लेना, सुनाऊंगी फिर अज मैं तुहानू ये रचना, पर अज मैं तुहानू बोलियां भी सुनाउणियां ना जो मेरे को पहुंची हुई ने जगजीत जी होरां वालों, सो बहुत जल्दी सुनावांगे, पर उस तो पहला कृष्ण जी जिहड़े आ लुधियाणा वाले बहरीन तो जुड़ चुके ने साडे नाल, ते आओ चलदे आ कृष्ण जी होरां वल। सो कृष्ण जी बहुत बहुत स्वागत प्रोग्राम च। सत्रीकाल गगन बेटा जी, सत श्री अकाल, बहुत बहुत स्वागत कृष्ण जी, अज बहरीन तो की लेके आए हो फिर अपने झोले च? समूह परिवार नो सब तो पहला सत श्री अकाल सारे परिवार नो जी, ते सत श्री अकाल। हाँ एक मिनट, कौन आ रहा मूहरे? बुद्धू आ रहा लगता। हां भी बुद्धू आ, की हाल है? देखा मैं एक मिनट। हां बुद्धू की हाल है? ठीक है जी, ठीक है, ब्रीन लिया ठीक है। वह बह कदों गल च पाई है? पछड़ा तेरी तेरी भाभी कल कहती सी बेलना डे जो हों 14 तरीक आप भी मना लीए फुल फल जे ना कहती लिया फुल आप भी करा गे। ओ मैं गया मंडी राज सब्जी आला करी जाए, गोभी का फुल 10 रुपये का सारा 2.5 किलो का सी, मैं चक लिया फिर मैं उन्हें क्या अखा बंद कर, उन्हें अखा बंद कीतिया, उन्हें क्या भी फुल फड़ाऊगा। मैं जो धरिया गो ओरे पोले हथ सीगे ते पैर दे वज्जिया ते ओहो ओहदा भज्जे गए किचन अली, ते उथों वेलना चक ले, तो वेलना डेया जा मनाया मार मार मेरी बांह गच पा दे, हुण तू आए कर यार वेलने ते मेरा खड़ा छड़ा। कोई गल नहीं, वेलने तो खड़ा छड़ाने तेरा। अच्छा आए कर, आप मशीन मिलती है एक मशीन लिया देने रोटियां वाली, तो वेलना तो चुले सड़ दे। ठीक है ठीक है वधिया। अज फिर तुरया बंदा बांह गल च भाई की हो गया इनू? यार की दसा तेन, इधर मेनू कहती वोटी बारे दस कुछ मेनू। अच्छा मैं क्या हा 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 अखा जी करदा मैं डुब जा अखा च कौन आ हा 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 मोर ने करके लम्मी हा हा चाल मुर्गा भी अरके ते पर डर लगदा। डर कर तेन वोटी गुआढ़िया दी है ना। फिर उन्हें थापा चक लिया। थापे ना मेरी बाहवा इनिया भनिया आ गल च पा दिया। फिर यार थापे तो भी खेड़ा छिड़ा। ओ यार एदा प्यो दा कहना है गऊ है गऊ है, जो पुछदे जवाई जवाई कहते गधा गधा है। यार कॉम्बीनेशन होंदा कॉम्बीनेशन। हाँ ओही सही दा करो ना, जे वह गऊआ तो इधर टट्टा कहना चाहिए भी यह टट्टा जवाई ते वो गधा है वो गऊ है। बहुत कीता होया चल ठीक है, भी तेन वाशिंग मशीन लिया देने ते ये भी चुले सड़ दे। फिर एक दिन एक गौ चली सी बाजार, गौ नी सच घर आली तेरी भाभी बाजार चली सी, मेनू कहिंदी भी आटा गुंदी मेरे अरगा वधिया, ते कुछ चली गई कह के मैं आटा गुन्या, ते फिर मैं तुहानू बरीन आले तेनू भी पाती सी एक क्लिप जा। हां हां मैं ओह दीपला भी पाता सीगा, ते
ਕਹਿੰਦਾ ਮੈਂ ਕਿਹਾ ਹਾਂ, ਕਹਿੰਦਾ ਜਦੋਂ ਦੇਖਿਆ ਉਹਨੇ ਆਟਾ ਗੁੰਨਿਆ ਹੋਇਆ, ਓਏ ਹੋਏ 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 ਇੰਨੀ ਲਾਲ ਤੱਤੀ ਹੋ ਗਈ, ਕਹਿੰਦੀ ਇਹ ਕੀ ਕੀਤਾ ਤੂੰ, ਕਿਹਾ ਸੀ ਮੇਰੇ ਵਰਗਾ, ਮੈਂ ਉਹ ਜਿਹਾ ਬਣਾਤਾ ਅੱਖਾਂ ਦੋ ਲਾ ਤੀਆਂ ਤੇ ਦੰਦ ਉਹਨੇ ਲਾ ਤੇ, ਉਵੇਂ ਵਧੀਆ, ਹੋਰ ਕੀ ਏਦੂ ਵਧੀਆ ਕੀ ਬਣਾਵਾ, ਪਰ ਉਹਦਾ ਉਹ ਮਰੇ ਵਾਲਿਆਂ ਨੂੰ ਪਾਦਾ ਦੇਵ ਲਾਲ ਨੂੰ ਪਾਦਾ, ਮੇਰੇ ਹੱਡ ਆਹ ਸੇਕੇ ਉਹਨੇ ਆਹ ਸੇਕੇ ਤੁਹਾਡੇ ਭੇਜੋ ਹੈ ਕੱਲ ਦੇ ਸਵਾਲ ਦਾ ਜਵਾਬ ਕਿਆ ਬਾਤ ਹੈ। ਹਾਂਜੀ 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 ਤੇ ਉਹ ਆਹੋ ਤੂੰ ਤਾਂ ਦੀਪਲਾ ਵਾਲਿਆਂ ਨੂੰ ਪਾਤਾ, ਉਹ ਕੁੜੀ ਆ ਨਾ ਗਗਨ, ਉਹ ਬਹੁਤ ਸੋਹਣਾ ਜਿਹਾ ਪ੍ਰੋਗਰਾਮ ਕਰਦੀ, ਬਹੁਤ ਵਧੀਆ ਪ੍ਰੋਗਰਾਮ ਕਰਦੀ ਆ। ਹਾਂਜੀ ਹਾਂ ਉਹਦਾ ਤਾਂ ਵਧੀਆ ਪ੍ਰੋਗਰਾਮ, ਬਹੁਤ ਵਧੀਆ ਸਾਰਾ। ਉਹ ਜਿਹੜੇ ਉਹ ਪਨੌਂਸਰ ਜਿਹਾ ਕਰਦੇ ਹੁੰਦੇ ਆ ਤਿੰਨ ਚਾਰ ਜਾਣੇ, ਉਦਾਂ ਉਹ ਬਖਸ਼ੀ ਰਾਮ ਉਹ ਸਪੌਂਸਰ ਹੁੰਦਾ ਬੁੱਧੂਆ, ਹਾਂ ਇੱਕ ਉਹ ਬਖਸ਼ੀ ਰਾਮ ਤੇ ਇੱਕ ਉਹ ਪੈਗ ਵਾਲਾ ਫੌਜੀ, ਉਹ ਪੈਗ ਵਾਲਾ ਨੀ ਵੀ ਨਹੀਂ ਪੈਗ ਗਿਆ ਬਾਬਾ ਉਹਦਾ ਨਾਮ, ਸ਼ਹਿਰ ਦਾ ਨਾਂ ਕਨੇਡਾ ਦੇ ਦਾ। ਅੱਛਾ ਅੱਛਾ ਉਹ ਮੈਂ ਕਿਹਾ ਘੜੀ ਮੁੜੀ ਗੋਲਾ ਜਿਹਾ ਸਾਫ਼ ਕਰਦਾ ਹੁੰਦਾ, ਸ਼ਾਇਦ ਪੈਗ ਪੁਗ ਜ਼ਿਆਦਾ ਲਾਉਂਦਾ ਹੋਣਾ, ਤੇ ਉਹ ਦੋ ਇਟਲੀ ਵਾਲੇ ਪਰਿਵਾਰ ਆ, ਬਹੁਤ ਵਧੀਆ ਹੱਕ ਹਲਾਲ ਦੀ ਕਮਾਈ ਦਾ ਚਲੋ ਸਪੌਂਸਰ ਕਰਦੇ, ਹਾਂ ਹਾਂ ਇਹ ਤਾਂ ਬਹੁਤ ਵਧੀਆ, ਚਲੋ ਚੰਗੀ ਗੱਲ। ਤੇ ਫਿਰ ਐਂ ਕੀਤਾ ਉਹਨੇ, ਉਹ ਜਿਹੜੀ ਵਾਸ਼ਿੰਗ ਮਸ਼ੀਨ ਤੋਂ ਲਿਆਵੇ ਦਿੱਤੀ ਸੀ ਨਾ, ਉਹਨੇ ਮੈਨੂੰ ਫੜਿਆ ਲੱਤਾਂ ਤੋਂ ਤੇ ਸਿਰ ਪਾਨੇ ਉਹਦੇ ਚ ਪਾ ਕੇ ਤੇ ਗੇੜੇ ਦਿੱਤੇ ਮੇਰੇ ਦੋ ਤਿੰਨ। ਹੁਣ ਮੈਂ ਚਾਰ ਪੰਜ ਦਿਨ ਹੋ ਗਏ ਰਜਿੰਦਰਾ ਹਸਪਤਾਲ ਚੋਂ, ਅੱਜ ਛੁੱਟੀ ਤੋਂ ਆਇਆ, ਤੇ ਹੁਣ ਦੱਸ ਮੈਂ ਕੀ ਕਰਾਂ। ਮੈਂ ਕਿਹਾ ਬੁੱਧੂ ਆ ਹੁਣ ਤੇਰਾ ਕੋਈ ਇਲਾਜ ਨੀ ਗਾ, ਤੂੰ ਘਰ ਵਾਲੀ ਦੇ ਨਾਲ ਰਲ ਮਿਲ ਕੇ ਰਿਹਾ ਕਰ ਤੇ ਕੰਮ ਕੁੰਮ ਚਲਾ ਲਿਆ ਕਰ, ਇਕੱਠੇ ਕੰਮ ਰਲ ਮਿਲ ਕੇ ਕਰ ਲਿਆ ਕਰੋ। ਧੰਨਵਾਦ ਜੀ ਬਹੁਤ ਬਹੁਤ ਸਾਰੇ ਸਰੋਤਿਆਂ ਦਾ, ਧੰਨਵਾਦ ਬਹੁਤ ਬਹੁਤ ਜੀ। ਵੱਖਰਾ ਅੰਦਾਜ਼ ਲੈ ਕੇ ਪਹੁੰਚੇ, ਬਹੁਤ ਵਧੀਆ ਲੱਗਿਆ। ਹਾਂ ਨਾਲੇ ਇੱਕ ਜਿਹੜਾ ਤੁਸੀਂ ਮੇਰੇ ਕੋਲ ਆਟਾ ਪਹੁੰਚਾਇਆ ਸੀ, ਮੈਨੂੰ ਤਾਂ ਲੱਗਿਆ ਵੀ ਕਿਤੇ ਤੁਸੀਂ ਨਜ਼ਰ ਬੱਟੂ ਬਣਾ ਕੇ ਭੇਜੇ, ਮੈਂ ਤਾਂ ਸ਼ੀਸ਼ੇ 'ਚ ਜੜਾ ਕੇ ਰੱਖ ਲਿਆ, ਸੋ ਰੋਟੀਆਂ ਦੇ ਆਪਾਂ ਵੀ ਨਹੀਂ ਲਾਈਆਂ। ਸੋ ਕਿਆ ਬਾਤ ਹੈ ਸੁਰਜੀਤ ਜੀ, ਬਹੁਤ ਵਧੀਆ ਲੱਗਿਆ ਇੱਕ ਨਵੇਂ ਅੰਦਾਜ਼ 'ਚ ਤੁਸੀਂ ਇਸ ਮੰਚ 'ਤੇ ਆਏ, ਅਤੇ ਮੇਰੇ ਕੋਲ ਬਹੁਤ ਸਾਰੇ ਪਿਆਰੇ ਪਿਆਰੇ ਸੋਹਣੇ ਸੋਹਣੇ ਸੁਨੇਹੇ ਜਿਹੜੇ ਆ ਆਏ ਜਾ ਰਹੇ ਨੇ। ਅਰਸ਼ਦੀਪ ਜੀ ਜਿਹੜੇ ਆ ਪ੍ਰੋਗਰਾਮ ਦੇ ਨਾਲ ਜੁੜ ਚੁੱਕੇ ਨੇ, ਅਤੇ ਪਰ ਉਸ ਤੋਂ ਪਹਿਲਾਂ ਮੋਹਨ ਜੀ ਸਾਡੇ ਨਾਲ ਸਾਂਝ ਬਣਾ ਚੁੱਕੇ ਨੇ ਬਠਿੰਡਾ ਤੋਂ, ਪਹਿਲਾਂ ਆਪਾਂ ਮੋਹਨ ਜੀ ਵੱਲ ਚੱਲਦੇ ਹਾਂ, ਫਿਰ ਅਰਸ਼ ਤੁਹਾਡੇ ਵੱਲ ਆਉਂਦੇ ਹਾਂ, ਫਿਰ ਤਿਰਲੋਚਨ ਜੀ ਜਿਹੜੇ ਆ ਇੰਡੀਆਨਾ ਵਾਲੇ, ਉਹਨਾਂ ਦੇ ਵੱਲੋਂ ਇੱਕ ਆਡੀਓ ਮੈਸੇਜ ਪਹੁੰਚ ਗਿਆ ਜਿਹਦੀ ਸਾਂਝ ਆਪਾਂ ਜ਼ਰੂਰ ਪਾਵਾਂਗੇ। ਆਡੀਓ ਮੈਸੇਜ ਬੋਲੀਆਂ ਦਾ ਵੀ ਮੇਰੇ ਕੋਲ ਪਹੁੰਚਿਆ ਹੋਇਆ, ਅਤੇ ਕਾਲਜ ਵੀ ਤੁਹਾਡੀਆਂ ਆ ਰਹੀਆਂ ਨੇ। ਰਾਣਾ ਜਹਾਂਗੀਰ ਜੀ ਬੈਲਜੀਅਮ ਤੋਂ ਸ਼ੋਅ ਦੇ ਵਿੱਚ ਆਉਣਾ ਚਾਹ ਰਿਹਾ, ਬਹੁਤ ਜਲਦ ਰਾਣਾ ਜੀ ਤੁਹਾਡੇ ਨਾਲ ਵੀ ਸਾਂਝ ਬਣਾਵਾਂਗੇ, ਅਤੇ ਨਾਲ ਹੀ ਜਸਵਿੰਦਰ ਸ਼ਰਮਾ ਜੀ ਕਹਿ ਰਹੇ ਕਿ ਗਗਨ ਜੀ ਇੱਕ ਕਵਿਤਾ ਜ਼ਰੂਰ ਸਾਂਝੀ ਕਰਦੇ ਹੋ। ਵਾਜੀ ਬਾਬ ਬਲਜੀਤ ਜੀ ਕਹਿੰਦੇ ਬਹੁਤ ਹੀ ਵਧੀਆ ਆਵਾਜ਼ ਸੀ, ਕਵਿਤਾ ਦਿਵਸ ਤੇ ਵਿਸ਼ੇਸ਼ ਕਵਿਤਾ। ਕਵਿਤਾ ਮਨ ਦਾ ਭਾਵ ਹੈ ਕਵਿਤਾ, ਬੜਾ ਸੁੰਦਰ ਖੁਆਬ ਹੈ ਕਵਿਤਾ, ਸ਼ਬਦਾਂ ਦੀ ਤਰਤੀਬ ਹੈ ਕਵਿਤਾ, ਸਾਡਾ ਨਸੀਬ ਹੈ ਕਵਿਤਾ, ਸ਼ਬਦਾਂ ਦਾ ਸ਼ਿੰਗਾਰ ਹੈ ਕਵਿਤਾ, ਬੜਾ ਸੁੰਦਰ ਵਿਚਾਰ ਹੈ ਕਵਿਤਾ, ਮਨ ਦਾ ਸਕੂਨ ਹੈ ਕਵਿਤਾ, ਜਸਵਿੰਦਰ ਦਾ ਜਨੂਨ ਹੈ ਕਵਿਤਾ। ਜਸਵਿੰਦਰ ਸ਼ਰਮਾ ਜੀ ਅਤੇ ਨਾਲ ਹੀ ਕਹਿ ਰਿਹਾ ਕਿ ਜੱਸੀ ਚਾਹਲ ਜੀ ਦੀ ਆਵਾਜ਼ ਗਗਨ ਜੀ ਨਹੀਂ ਸੁਣੀ ਪ੍ਰੋਗਰਾਮ ਦੇ ਵਿੱਚ, ਅਤੇ ਗਗਨਦੀਪ ਜੀ ਮਾਰਿਓ ਜ਼ਰਾ ਆਵਾਜ਼। ਸੋ ਜੱਸੀ ਜੀ ਕਿੱਥੇ ਹੋ, ਆ ਜਾਓ ਭਾਈ, ਤੁਹਾਡੇ ਵਾਸਤੇ ਸਪੈਸ਼ਲ ਆਵਾਜ਼ ਮਾਰਨ ਦਾ ਹੁਕਮ ਹੋਇਆ। ਸੋ ਲਓ ਫਿਰ ਆਪਾਂ ਆਵਾਜ਼ ਜਿਹੜੀ ਹੈ ਮਾਰ ਦਿੱਤੀ ਹੈ, ਫਿਲਹਾਲ ਆਪਾਂ ਹੁਣ ਚੱਲਦੇ ਹਾਂ ਮੋਹਨ ਜੀ ਹੋਰਾਂ ਵੱਲ। ਦੇਖੀਏ ਮੋਹਨ ਜੀ ਅੱਜ ਆਪਣੇ ਖਜ਼ਾਨੇ ਦੇ ਵਿੱਚ ਕਿਹੜਾ ਖਾਸ ਖਜ਼ਾਨਾ ਲੈ ਕੇ ਆਏ ਨੇ ਸਾਡੇ ਵਿਹੜੇ 'ਚ ਰੌਣਕਾਂ ਲਾਉਣ ਦੇ ਲਈ, ਕਿਉਂਕਿ ਰੌਣਕਾਂ ਜਦੋਂ ਵੱਖਰੇ ਵੱਖਰੇ ਅੰਦਾਜ਼ 'ਚ ਵੱਖਰੇ ਵੱਖਰੇ ਰੰਗਾਂ 'ਚ ਲੱਗਦੀਆਂ ਨਾ, ਤਾਂ ਸੱਚੀ ਯਕੀਨ ਮੰਨਿਓ ਵਿਹੜੇ ਦੀਆਂ ਉਹਨਾਂ ਰੌਣਕਾਂ ਨੂੰ ਛੱਡ ਕੇ ਜਾਣ ਦਾ ਕਿਤੇ ਵੀ ਜੀਅ ਨਹੀਂ ਕਰਦਾ। ਸੋ ਅਜਿਹੀਆਂ ਹੀ ਹੈ ਜਿਹੜੀਆਂ ਰੌਣਕਾਂ ਆਪਾਂ ਇਸ ਵਿਹੜੇ 'ਚ ਵੀ ਲਾਉਣ ਦੀਆਂ ਕੋਸ਼ਿਸ਼ ਆ ਹਮੇਸ਼ਾ ਕਰਦੇ ਹਾਂ, ਅਤੇ ਬਹੁਤ ਖੁਸ਼ੀ ਹੁੰਦੀ ਹੈ, ਮਾਣ ਵੀ ਮਹਿਸੂਸ ਹੁੰਦਾ ਕਿ ਸਾਡੇ ਇਸ ਵਿਹੜੇ ਦੇ ਵਿੱਚ ਇਹ ਰੌਣਕਾਂ ਲੱਗ ਜਾਂਦੀਆਂ ਨੇ। ਫਿਲਹਾਲ ਮੋਹਨ ਜੀ ਬਹੁਤ ਬਹੁਤ ਸਵਾਗਤ ਪ੍ਰੋਗਰਾਮ 'ਚ। ਹਾਂਜੀ ਗਗਨ ਜੀ ਸਤਿ ਸ੍ਰੀ ਅਕਾਲ ਤੁਹਾਨੂੰ ਤੇ ਸੁਣ ਰਹੇ ਸਾਰੇ ਸਰੋਤਿਆਂ ਨੂੰ ਜੀ। ਜੀ ਸਤਿ ਸ੍ਰੀ ਅਕਾਲ, ਤੇ ਅੱਜ ਮੋਹਨ ਜੀ ਕਿਹੜਾ ਖਜ਼ਾਨਾ ਫਿਰ ਦੱਬਿਆ ਹੋਇਆ ਕੱਢ ਕੇ ਲਿਆਏ? ਮੈਂ ਤਾਂ ਖਜ਼ਾਨਾ ਤਾਂ ਵਾਕਈ ਤੇ ਵਿਹੜੇ ਦੀ ਰੌਣਕ ਵਾਕਈ ਬਹੁਤ ਸੋਹਣੀ ਲਾ ਰੱਖੀ ਆ। ਪਹਿਲੇ ਬਾਈ ਸੁਰਜੀਤ ਗੁਰਜੀਤ ਜੀ ਸੀਗੇ, ਬਲਜੀਤ ਬਲਜੀਤ ਜੀ ਜਰਮਨ ਤੋਂ, ਬਲਜੀਤ ਜੀ ਫਿਰ ਸੁਰਜੀਤ ਜੀ ਫਿਰ ਸੁਰਜੀਤ ਜੀ ਜੀ ਫਿਰ ਬਹਿਰੀਨ ਤੋਂ ਕ੍ਰਿਸ਼ਨ ਜੀ। ਅੱਛਾ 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 ਠੀਕ ਹੈ ਜੀ, ਵਾਕਈ ਬਹੁਤ ਸੋਹਣੀਆਂ ਰੌਣਕਾਂ ਲਾਈਆਂ ਨੇ, ਤੇ ਚਲੋ ਇੱਕ ਰੰਗ ਮੈਂ ਵੀ ਪੇਸ਼ ਕਰਦਾ ਹਾਂ ਜਦੋਂ ਵਿਹੜੇ ਚ ਇੰਨੀਆਂ ਰੌਣਕਾਂ ਲਾਈ ਜਾਂਦੇ ਨੇ ਸਾਰੇ ਵਧੀਆ ਹਾਜ਼ਰੀਆਂ। ਬਿਲਕੁਲ ਆਜੋ ਫਿਰ। ਤੇ ਇੱਕ ਬਾਈ ਗੁਰਦੀਪ ਦਾਨੀ ਜੀ ਦਾ ਲਿਖਿਆ ਹੋਇਆ, ਤੇ ਇੱਧਰ ਵੀ ਫਿਰ ਵਿਆਸਾ ਸੁਣ ਲਓ ਵੀ ਕੀ ਲਿਖਦੇ ਨੇ ਉਹ। ਅੱਛਾ ਆਜੋ ਫਿਰ। ਲਿਆ ਕੇ ਕਿਉਂ ਨੀ ਦਿੰਦਾ ਵੇ ਮਗਾਈ ਜਾਵਾਂ ਕੱਲ ਦੀ, ਖੇਸ ਸਣੇ ਖੇਸੀ ਨਾ ਰਜਾਈ ਲਾਵਾਂ ਕੱਲ ਦੀ,
ਕਟਿਆ ਬਲੱਡ ਤੇ ਨਾ ਰੋਟੀ ਖਾਵਾਂ ਕੱਲ ਦੀ, ਬਲੱਡ ਵਾਲੀ ਗੋਲੀ ਵੇ ਮਗਾਈ ਜਾਵਾਂ ਕੱਲ ਦੀ, ਲਿਆ ਕੇ ਕਿਉਂ ਨੀ ਦਿੰਦਾ ਵੇ ਮਗਾਈ ਜਾਵਾਂ ਕੱਲ ਦੀ, ਮੱਠਾ ਮੱਠਾ ਹੱਡਾਂ ਵਿੱਚ ਵੜ ਗਿਆ ਤਾਪ ਵੇ, 15 ਕੋ ਰੋਟੀਆਂ ਤੂੰ ਲਾ ਲਈ ਆਪ ਵੇ, ਦੁੱਧ ਪਾ ਕੇ ਦਲੀਆ ਮੈਂ ਖਾਈ ਜਾਵਾਂ ਕੱਲ ਦੀ, ਲਿਆ ਕੇ ਕਿਉਂ ਨੀ ਦਿੰਦਾ ਵੇ ਮਗਾਈ ਜਾਵਾਂ ਕੱਲ ਦੀ, ਬਲੱਡ ਵਾਲੀ ਗੋਲੀ ਵੇ ਮਗਾਈ ਜਾਵਾਂ ਕੱਲ ਦੀ, ਕੱਲ ਮੈਨੂੰ ਲੱਗਿਆ ਵੇ ਸਿਰ ਹੈ ਨੀ ਤੜ ਤੇ, ਰਹਿੰਦੇ ਖੁੰਦੇ ਸ਼ੁਗਰ ਨੇ ਕੋਕੇ ਹੋਰ ਜੜ ਤੇ, ਖਾਣੀਆਂ ਜਲੇਬੀਆਂ ਲੜਚਾਈ ਜਾਵਾਂ ਕੱਲ ਦੀ, ਲਿਆ ਕੇ ਕਿਉਂ ਨੀ ਦਿੰਦਾ ਵੇ ਮਗਾਈ ਜਾਵਾਂ ਕੱਲ ਦੀ, ਬਲੱਡ ਵਾਲੀ ਗੋਲੀ ਵੇ ਮਗਾਈ ਜਾਵਾਂ ਕੱਲ ਦੀ, ਕੱਲ ਨੂੰ ਕਨੇਡਾ ਕੁੜੀ ਕਾਟੋ ਨੇ ਤੋਰਨੀ, ਜੱਟੀ ਨੇ ਵੀ ਜਾਣਾ ਉੱਥੇ ਬਣ ਕੇ ਹਾਏ ਮੋਰਨੀ, ਮੰਜੀ ਨਾਲ ਜੁੜੀ ਕਰਲਾਈ ਜਾਵਾਂ ਕੱਲ ਦੀ, ਲਿਆ ਕੇ ਕਿਉਂ ਨੀ ਦਿੰਦਾ ਵੇ ਮਗਾਈ ਜਾਵਾਂ ਕੱਲ ਦੀ, ਫੁੱਲੋ ਮਿੱਠੀ ਪਿੰਡ ਵਿੱਚ ਕੀ ਤੇਰਾ ਖੁੱਸਿਆ, ਕਿਹੜੀ ਗੱਲੋਂ ਦਾਨੀ ਵੇ ਤੂੰ ਰਹੇ ਬਸ ਰੁੱਸਿਆ, ਗੱਲੀ ਬਾਤੀ ਤੈਨੂੰ ਮੈਂ ਮੜਾਈ ਜਾਵਾਂ ਕੱਲ ਦੀ, ਲਿਆ ਕੇ ਕਿਉਂ ਨੀ ਦਿੰਦਾ ਵੇ ਮਗਾਈ ਜਾਵਾਂ ਕੱਲ ਦੀ, ਬਲੱਡ ਵਾਲੀ ਗੋਲੀ ਵੇ ਮਗਾਈ ਜਾਵਾਂ ਕੱਲ ਦੀ, ਲਿਆ ਕੇ ਕਿਉਂ ਨੀ ਦਿੰਦਾ ਵੇ ਮਗਾਈ ਜਾਵਾਂ ਕੱਲ ਦੀ। ਓਏ ਹੋਏ ਹੋਏ ਹੋਏ, ਕਿਆ ਬਾਤ ਹੈ ਮੋਹਨ ਜੀ, ਬਲੱਡ ਵਾਲੀ ਗੋਲੀ। ਸੋ ਵਾਕਈ ਆਨੰਦ ਆ ਗਿਆ ਇਸ ਰਚਨਾ ਨੂੰ ਸੁਣ ਕੇ, ਜਿਹੜੇ ਅੰਦਾਜ਼ 'ਚ ਤੁਸੀਂ ਸੁਣਾਈ ਉਹਦਾ ਤਾਂ ਪੁੱਛੋ ਹੀ ਨਾ। ਸੋ ਰਾਣਾ ਜਹਾਂਗੀਰ ਜੀ ਬੈਲਜੀਅਮ ਤੋਂ ਕਹਿ ਰਹੇ ਨੇ ਜੀ, ਕਿਆ ਕਹਿਣੇ, ਜ਼ਬਰਦਸਤ ਗੀਤ। ਅਤੇ ਬਖਸ਼ੀ ਜੀ ਵੀ ਕਹਿ ਰਿਹਾ, ਮੋਹਨ ਜੀ ਬਹੁਤ ਹੀ ਸੋਹਣੀ ਰਚਨਾ, ਮਾਸ਼ਾ ਅੱਲਾ ਕਿਆ ਬਾਤ ਹੈ। ਮਨਪ੍ਰੀਤ ਜੀ ਵੋਲਵਰ ਹੈਮਟਨ ਤੋਂ, ਬਲੱਡ ਵਾਲੀ ਗੋਲੀ। ਗਗਨ ਜੀ ਹੁਣ ਕੋਈ ਵੀ ਮੰਗੂਗਾ ਕਹਿੰਦੇ ਅਸੀਂ ਕਦੇ ਨਹੀਂ ਛੱਡਾਂਗੇ, ਸਭ ਨੂੰ ਲਿਆ ਕੇ ਦੇਵਾਂਗੇ, ਪਰ ਸਾਰਿਆਂ ਨੂੰ ਬਲੱਡ ਦੀ ਗੋਲੀ ਲੱਗੇ ਅਸੀਂ ਨਹੀਂ ਕਵਾਂਗੇ। ਅਤੇ ਨਾਲ ਹੀ ਜਸਵਿੰਦਰ ਸ਼ਰਮਾ ਜੀ ਕਹਿ ਰਹੇ ਹੋ, ਮੋਹਨ ਜੀ ਬਠਿੰਡਾ ਜੀ ਗੁਰਦੀਪ ਦਾਨੀ ਜੀ ਦੀ ਕਵਿਤਾ ਬਹੁਤ ਵਧੀਆ ਆਵਾਜ਼ ਦੇ ਵਿੱਚ ਪੇਸ਼ ਕੀਤੀ, ਵਾਹ ਜੀ ਵਾਹ। ਬਠਿੰਡੇ ਵਾਲੇ ਮੋਹਨ ਬਾਈ ਜੀ ਜਸਵਿੰਦਰ ਸ਼ਰਮਾ ਦੇ ਵੱਲੋਂ ਤੁਹਾਨੂੰ ਸਲਾਮ। ਅਤੇ ਨਾਲ ਹੀ ਲਵਪ੍ਰੀਤ ਜੀ ਆਸਟ੍ਰੇਲੀਆ ਮੈਲਬੋਰਨ ਤੋਂ, ਗਗਨ ਜੀ ਤੁਹਾਡੇ ਨਾਲ ਚੱਲਦੇ ਹੋਏ ਸਫ਼ਰ ਦੇ ਵਿੱਚ ਤੁਹਾਡੇ ਪ੍ਰੋਗਰਾਮ ਨੂੰ ਇੰਜੋਏ ਕਰ ਰਹੇ ਹਾਂ, ਇੱਕ ਤੋਂ ਵੱਧ ਕੇ ਇੱਕ ਸੋਹਣੇ ਰੰਗ ਸੁਣ ਰਹੇ ਹਾਂ। ਸੋ ਰਿਹਾ ਨਹੀਂ ਗਿਆ, ਚਲਦੇ ਚਲਦੇ ਡਰਾਈਵ ਕਰਦੇ ਕਰਦੇ ਇੱਕ ਸੁਨੇਹਾ ਕਿ ਬਹੁਤ ਸੋਹਣਾ ਪ੍ਰੋਗਰਾਮ, ਸਾਰਿਆਂ ਦੀ ਜਿਹੜੀ ਕਲਾਕਾਰੀ ਹੈ ਬਾਕਮਾਲ, ਬਹੁਤ ਸਾਰੇ ਥਮਸਅਪ ਜਿਹੜੇ ਆ ਤੁਹਾਡੇ ਸਾਰਿਆਂ ਵਾਸਤੇ ਪਹੁੰਚ ਗਏ ਨੇ। ਸੋ ਸ਼ੁਕਰੀਆ ਲਵਪ੍ਰੀਤ ਜੀ। ਅਤੇ ਨਾਲ ਹੀ ਪ੍ਰੋਗਰਾਮ ਦੇ ਵਿੱਚ ਖੁਸ਼ਹਾਲ ਸਿੰਘ ਮੱਲ ਜੀ ਜਿਹੜੇ ਆ ਉਹ ਵੀ ਪਹੁੰਚ ਗਏ ਨੇ, ਕਹਿੰਦੇ ਬੀਪੀ ਵਾਲੀ ਗੋਲੀ ਕੋਕੇ ਜੜ ਗਏ, ਵਾਹ ਜੀ ਵਾਹ, ਮੋਹਨ ਜੀ ਰੌਣਕਾਂ ਲਾ ਗਏ। ਉਹ ਸੋ ਕਿਆ ਬਾਤ ਹੈ, ਆ ਤਾਂ ਹੁਣ ਮੈਨੂੰ ਬੀਪੀ ਵਾਲੀ ਗੋਲੀ ਜਦੋਂ ਵੀ ਕੋਈ ਗੱਲ ਕਰੂਗਾ ਨਾ ਤੁਹਾਡਾ ਗੀਤ ਯਾਦ ਆ ਜਾ ਕਰਨਾ। ਅਤੇ ਮੋਹਨ ਜੀ ਥੋੜ੍ਹੇ ਕੁ ਦਿਨਾਂ ਬਾਅਦ ਸੁਣਾ ਜਿਆ ਕਰਿਓ ਇਹ ਗੀਤ, ਬਲੱਡ ਵਾਲੀ ਗੋਲੀ ਨਹੀਂ ਲੱਗਣ ਦੇ। ਬਹੁਤ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ, ਸਾਰਿਆਂ ਦਾ ਬਹੁਤ ਧੰਨਵਾਦ ਜੀ, ਤੁਹਾਡਾ ਵੀ ਸ਼ੁਕਰੀਆ ਟਾਈਮ ਦੇਣ ਲਈ। ਜੀ ਜੀ ਜੀ, ਸੋ ਬਹੁਤ ਬਹੁਤ ਸ਼ੁਕਰੀਆ ਮੋਹਨ ਜੀ, ਬਹੁਤ ਸੋਹਣਾ ਗੀਤ, ਸੋਹਣੇ ਅੰਦਾਜ਼ 'ਚ ਇਸ ਮੰਚ 'ਤੇ ਤੁਸੀਂ ਲੈ ਕੇ ਆਏ, ਸੋਹਣੀਆਂ ਰੌਣਕਾਂ ਲਾਈਆਂ। ਅਤੇ ਜਹਾਂਗੀਰ ਜੀ ਜਿਹੜੇ ਆ ਉਹਨਾਂ ਦੇ ਵੱਲੋਂ ਨਾਲ ਦੀ ਨਾਲ ਸੁਨੇਹਾ ਪਹੁੰਚ ਗਿਆ, ਸੋਹਣਾ ਪ੍ਰੋਗਰਾਮ ਗਗਨ ਜੀ, ਮਾਸ਼ਾ ਅੱਲਾ, ਬਹੁਤ ਬਹੁਤ ਸ਼ੁਕਰੀਆ। ਹਜੇ ਬਹੁਤ ਸਾਰੇ ਮੇਰੇ ਕੋਲ ਸੁਨੇਹੇ ਪਏ ਨੇ, ਕਮਲਜੀਤ ਜੀ ਅਮੈਰੀਕਾ ਤੋਂ ਆ ਰਹੇ ਨੇ, ਬਹੁਤ ਜਲਦ ਕਮਲਜੀਤ ਜੀ ਤੁਹਾਡੇ ਨਾਲ ਵੀ ਸਾਂਝ ਬਣਾਵਾਂਗੇ, ਰਾਣਾ ਜਹਾਂਗੀਰ ਜੀ ਤੁਹਾਡੇ ਨਾਲ ਵੀ ਸਾਂਝ ਬਣਾਉਣੀ ਹੈ, ਸਤਪਾਲ ਗਿੰਗਰਾ ਜੀ ਵੀ, ਔਰ ਫਿਲਹਾਲ ਇਸ ਵੇਲੇ ਅਰਸ਼ਦੀਪ ਜੀ ਜਿਹੜੇ ਆ ਸਾਡੇ ਨਾਲ ਜੁੜ ਚੁੱਕੇ ਨੇ। ਸੋ ਆਓ ਚੱਲੀਏ ਅਰਸ਼ਦੀਪ ਜੀ ਹੋਰਾਂ ਵੱਲ। ਸੋ ਅਰਸ਼ਦੀਪ, ਬਹੁਤ ਬਹੁਤ ਸਵਾਗਤ ਪ੍ਰੋਗਰਾਮ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਸਤਿ ਸ਼੍ਰੀ ਅਕਾਲ ਅਰਸ਼, ਅੱਜ ਕਿਹੜਾ ਖਜ਼ਾਨਾ ਲਿਆਏ ਹੋ ਫਿਰ? ਅੱਜ ਜੀ ਮੈਂ ਇੱਕ ਕਵਿਤਾ ਸੁਣਾਉਂਗੀ, ਤੇ ਮੇਰੀ ਕਵਿਤਾ ਦਾ ਨਾਮ ਹੈ ਲਫ਼ਜ਼ ਮੇਰੇ। ਵਾਹ, ਆ ਜਾਓ ਫਿਰ। ਜ਼ਿੰਦਗੀ ਦੀ ਕਹਾਣੀ ਮੁੱਖ ਪਾਤਰ ਬਿਨਾਂ ਅਧੂਰੀ ਆ। ਜ਼ਿੰਦਗੀ ਦੀ ਕਹਾਣੀ ਮੁੱਖ ਪਾਤਰ ਬਿਨਾਂ ਅਧੂਰੀ ਆ, ਡਾਲੀ ਵੀ ਫੁੱਲ ਪੱਤੀਆਂ ਵਾਜੋਂ ਹੁੰਦੀ ਕਿੱਥੇ ਪੂਰੀ ਆ। ਕਿਆ ਬਾਤ ਹੈ, ਟੇਢੀ ਆ ਥੋੜੀ ਉਰਦੂ ਦੇ ਅਲਫ ਅੱਖਰ ਵਾਂਗ। ਟੇਢੀ ਆ ਥੋੜੀ ਉਰਦੂ ਦੇ ਅਲਫ ਅੱਖਰ ਵਾਂਗ, ਰੂਹ ਕੇਰਾਂ ਟੁੱਟ ਕੇ ਕੀ ਫਿਰ ਜੁੜਦੀ ਆ ਪਹਿਲਾਂ ਵਾਂਗ। ਕਿਆ ਬਾਤ ਹੈ,
ਦਰਦ ਦਿਲ ਨੂੰ ਕਿਸਮਤ ਤੋਂ ਮਿਲਿਆ ਕਾਫੀ ਨਹੀਂ ਆ। ਦਰਦ ਦਿਲ ਨੂੰ ਕਿਸਮਤ ਤੋਂ ਮਿਲਿਆ ਕਾਫੀ ਨਹੀਂ ਆ, ਜੋ ਉਹਨੇ ਦਿੱਤਾ ਰਹੀ ਉਹਦੀ ਕੋਈ ਮਜਬੂਰੀ ਨਹੀਂ ਆ। ਉਲਫਤ ਨੂੰ ਰੱਬ ਤੋਂ ਮੰਗ ਕੇ ਪਾ ਲੈਣਾ ਖੁਸ਼ ਨਸੀਬੀ ਹੁੰਦੀ ਆ। ਉਲਫਤ ਨੂੰ ਰੱਬ ਤੋਂ ਮੰਗ ਕੇ ਪਾ ਲੈਣਾ ਖੁਸ਼ ਨਸੀਬੀ ਹੁੰਦੀ, ਰਾਜ ਜੋ ਗੁਪਤ ਰੱਖ ਲਵੇ ਯਾਰੀ ਬੜੀ ਕਰੀਬੀ ਹੁੰਦੀ। ਕਿਆ ਬਾਤ ਹੈ। ਸਹਿ ਅੰਤਾਂ ਦੇ ਕਸ਼ਟ, ਸਹਿ ਅੰਤਾਂ ਦੇ ਕਸ਼ਟ ਤਕਲੀਫ ਬਦਲ ਜਾਂਦੀ ਹਿੰਮਤ ਵਿੱਚ, ਕਿਸੇ ਇੱਕ ਲਈ ਜਿਉਣਾ ਹੁੰਦਾ ਕਿਸੇ ਕਿਸੇ ਦੇ ਨਸੀਬ ਵਿੱਚ। ਵਾਹ। ਭਰੋਸੇਯੋਗ ਬੰਧਨ ਨੂੰ ਲੋੜ ਨਹੀਂ ਕਿਸੇ ਨਾਮ ਦੇ ਰਿਸ਼ਤੇ ਦੀ, ਭਰੋਸੇਯੋਗ ਬੰਧਨ ਨੂੰ ਲੋੜ ਨਹੀਂ ਕਿਸੇ ਨਾਮ ਦੇ ਰਿਸ਼ਤੇ ਦੀ, ਟੁੱਟ ਕੇ ਵੀ ਜੋ ਟੁੱਟਦੀ ਨਹੀਂ ਐਸੀ ਡੋਰ ਹੋਵੇ ਉਹ ਰਿਸ਼ਤੇ ਦੀ। ਕਿਆ ਬਾਤ ਹੈ। ਕੁਝ ਦਿਨ ਵਿੱਚ ਵਿਸਾਰਿਆ ਜਾਵੇ ਉਹ ਖਾਸ ਕਿਵੇਂ ਹੋਊਗਾ, ਕੁਝ ਦਿਨ ਵਿੱਚ ਵਿਸਾਰਿਆ ਜਾਵੇ ਉਹ ਖਾਸ ਕਿਵੇਂ ਹੋਊਗਾ, ਆਪਣਾ ਹੋ ਪਰਾਇਆ ਲੱਗੇ ਉਹ ਰਿਸ਼ਤੇਦਾਰ ਕਿਵੇਂ ਹੋਊਗਾ। ਧੰਨਵਾਦ ਜੀ। ਕਿਆ ਬਾਤ ਹੈ, ਕਿਆ ਬਾਤ ਹੈ। ਬਹੁਤ ਖੂਬ ਅੰਦਾਜ਼, ਬਹੁਤ ਹੀ ਖੂਬ ਅਤੇ ਡੂੰਘਾਈ ਵਾਲੀ ਤੁਹਾਡੀ ਇਹ ਰਚਨਾ ਅਰਸ਼, ਅਤੇ ਬਹੁਤ ਸੋਹਣੇ ਅੰਦਾਜ਼ 'ਚ ਸਾਂਝੀ ਕੀਤੀ। ਬਹੁਤ ਸਾਰੇ ਮੇਰੇ ਕੋਲ ਸੁਨੇਹੇ ਪਹੁੰਚ ਗਏ ਨੇ, ਲਫਜ਼ ਮੇਰੇ ਬਹੁਤ ਖੂਬਸੂਰਤ। ਕਵਿਤਾ ਮਾਸ਼ਾਅੱਲਾ, ਕਿਆ ਬਾਤ ਹੈ। ਰਾਣਾ ਜਹਾਂਗੀਰ ਜੀ ਬੈਲਜੀਅਮ ਤੋਂ ਕਹਿ ਰਹੇ ਨੇ, ਹਰਦੁਆਰੀ ਲਾਲ ਜੀ ਜਿਹੜੇ ਅਮੈਰੀਕਾ ਤੋਂ, ਉਹ ਵੀ ਜਿਹੜਾ ਤੁਹਾਡੀ ਇਸ ਰਚਨਾ ਨੂੰ ਪਸੰਦ ਕਰ ਰਹੇ ਨੇ। ਰਾਮਜੀਤ ਖੰਗੂੜਾ ਜੀ ਕਹਿ ਰਹੇ, ਵਾਹ ਜੀ ਵਾਹ ਅਰਸ਼, ਕਿਆ ਬਾਤ ਹੈ, ਬਹੁਤ ਸੋਹਣੀ ਤੁਹਾਡੀ ਰਚਨਾ। ਬਿੰਦਰਜੀਤ ਕੌਰ ਜੀ ਬਠਿੰਡਾ ਤੋਂ ਜੁੜ ਗਏ ਨੇ, ਸੋ ਕਹਿ ਰਹੇ ਗਗਨ ਮੈਂ ਵੀ ਪ੍ਰੋਗਰਾਮ ਦੇ ਨਾਲ ਹਾਂ। ਅਰਸ਼ ਨੇ ਵੀ ਬਹੁਤ ਸੋਹਣੀ ਰਚਨਾ ਸੁਣਾਈ, ਸਾਰੇ ਹੀ ਅੱਜ ਕਮਾਲ ਕਰੀ ਜਾਂਦੇ ਨੇ। ਅਤੇ ਦਵਿੰਦਰ ਕੌਰ ਜੀ ਲੁਧਿਆਣਾ ਪਿੰਡ ਹੰਬੜਾਂ ਤੋਂ ਪ੍ਰੋਗਰਾਮ ਦੇ ਨਾਲ ਜੁੜੇ ਹੋਏ ਨੇ, ਸਤਿ ਸ਼੍ਰੀ ਅਕਾਲ ਇਹਨਾਂ ਦੇ ਵੱਲੋਂ ਵੀ। ਅਤੇ ਮੈਸੇਜ ਹਜੇ ਟਾਈਪਿੰਗ ਸਾਈਨ ਦੇ ਵਿੱਚ ਹੈ, ਅਤੇ ਦੇਖਦੇ ਹਾਂ ਜੀ ਕਿਹੜਾ ਸੁਨੇਹਾ ਪਹੁੰਚਦਾ। ਅਤੇ ਲੋਕ ਪਹੁੰਚ ਗਿਆ, ਕਹਿ ਰਿਹਾ ਜੀ ਵਾਹ ਜੀ ਵਾਹ, ਬਹੁਤ ਹੀ ਵਧੀਆ ਅੰਦਾਜ਼, ਬਹੁਤ ਹੀ ਪਿਆਰੀ ਆਵਾਜ਼ ਅਰਸ਼ ਦੀ। ਖੁਸ਼ਹਾਲ ਸਿੰਘ ਬਲ ਜੀ ਬਹੁਤ ਸਾਰੇ ਥਮਸ ਅਪ ਭੇਜ ਰਹੇ ਨੇ, ਅਤੇ ਨਾਲ ਹੀ ਜਸਵਿੰਦਰ ਸ਼ਰਮਾ ਜੀ ਕਹਿ ਰਹੇ ਨੇ ਅਰਸ਼ ਦੀ ਜ਼ਿੰਦਗੀ ਦੀ ਕਹਾਣੀ ਕਵਿਤਾ ਬਹੁਤ ਵਧੀਆ ਅੰਦਾਜ਼ ਦੇ ਵਿੱਚ ਪੇਸ਼ ਕੀਤੀ ਜੀ। ਜਿਉਂਦੀ ਵਸਦੀ ਰਹਿ ਅਰਸ਼ ਜੀ, ਕਵਿਤਾ ਲਿਖਦੀ ਰਹਿ। ਕਿਆ ਬਾਤ ਹੈ, ਸੋਹਣੀ ਰਚਨਾ ਤੇ ਸੋਹਣੀ ਤੁਕਬੰਦੀ। ਸੋ ਅਰਸ਼ ਬਖਸ਼ੀ ਜੀ ਵੀ ਕਹਿ ਰਹੇ ਨੇ ਦੁਬਈ ਤੋਂ, ਅਰਸ਼ਦੀਪ ਜੀ ਗ੍ਰੇਟ ਰਚਨਾ, ਮਾਸ਼ਾਅੱਲਾ ਕਿਆ ਬਾਤ ਹੈ। ਸੁਨੀਤਾ ਰਾਣੀ ਜੀ ਨਵਾਂ ਸ਼ਹਿਰ ਤੋਂ ਵੀ ਕਹਿ ਰਹੇ ਆ, ਅਰਸ਼ ਬਹੁਤ ਸੋਹਣੀ ਰਚਨਾ ਸੁਣਾਈ। ਸੋ ਬਹੁਤ ਸਾਰੇ ਥਮਸ ਅਪ ਤੁਹਾਡੇ ਵਾਸਤੇ ਪਹੁੰਚ ਚੁੱਕੇ ਨੇ, ਸੋ ਦਿਲੋਂ ਸ਼ੁਕਰੀਆ ਪ੍ਰੋਗਰਾਮ 'ਚ ਆਉਣ ਦੇ ਲਈ, ਸਾਡੇ ਸਾਰਿਆਂ ਦੇ ਨਾਲ ਸਾਂਝ ਬਣਾਉਣ ਦੇ ਲਈ। ਸ਼ੁਕਰੀਆ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸੋ ਬਿਲਕੁਲ ਜੀ, ਇਹ ਸਨ ਅਰਸ਼ ਪ੍ਰੋਗਰਾਮ ਦੇ ਨਾਲ ਜੁੜੇ ਸੀ, ਅਤੇ ਬਹੁਤ ਹੀ ਪਿਆਰੀ ਆਵਾਜ਼ ਦੇ ਵਿੱਚ ਬਹੁਤ ਹੀ ਸੋਹਣੀ ਕਵਿਤਾ ਜਿਹੜੀ ਹੈ ਸਾਨੂੰ ਸੁਣਾ ਕੇ ਗਏ ਨੇ। ਅਤੇ ਲਓ ਜੀ, ਇਸ ਵੇਲੇ ਕੈਨੇਡਾ ਤੋਂ ਪਹੁੰਚ ਚੁੱਕੇ ਨੇ ਪਰਮਿੰਦਰ ਖਹਿਰਾ ਜੀ। ਸੋ ਹੁਣ ਮੈਨੂੰ ਲੱਗਦਾ ਬਰਫ਼ ਬੁਰਫ਼ ਖੁਰ ਗਈ ਹੋਣੀ ਹੈ, ਅਤੇ ਬਾਹਰ ਆ ਗਏ ਹੋਣੇ ਹੈ। ਸੋ ਬਾਹਰ ਆ ਗਏ ਨੇ ਤਾਂ ਸਾਡੇ ਕੋਲ ਪਹੁੰਚ ਗਏ ਨੇ, ਵੇਖੀ ਅੱਜ ਕੀ ਲੈ ਕੇ ਆਏ ਨੇ। ਸੋ ਪਰਮਿੰਦਰ ਜੀ, ਬਹੁਤ ਬਹੁਤ ਸਵਾਗਤ ਪ੍ਰੋਗਰਾਮ 'ਚ। ਹਾਂਜੀ ਗਗਨ, ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਬਰਫ਼ ਦਾ ਇਹ ਹਿਸਾਬ ਹੈ ਕਿ 2 ਦਿਨ ਲੱਗੀ ਧੁੱਪ, ਤੇ ਅੱਜ ਤੋਂ ਅਗਲੇ 3 ਦਿਨ ਆਉਂਦੇ ਵੀ ਬਹਿ ਜਾ ਬਾਰਿਸ਼ ਵੀ ਹੋਵੇਗੀ, ਤੇ ਥੋੜੀ ਥੋੜੀ ਨਾ ਸਨੋਅ ਦੀ ਵੀ ਪੈਣ ਦੇ ਚਾਂਸ ਹੈਗੇ ਆ। ਮਤਲਬ ਬਰਫ਼ ਨਹੀਂ ਕੈਨੇਡਾ ਵਾਲਿਆਂ ਨੂੰ ਨਿਕਲਣ ਦਿੰਦੀ ਬਾਹਰ? ਕੋਈ ਨੀ, ਆਨੇ ਦੋ ਦੇਖ ਲੈਂਗੇ। ਕੀ ਬਾਤ ਹੈ। ਥੋੜੀ ਜਿਹੀ ਠੰਡ ਪੰਜਾਬ ਵੱਲ ਭੇਜ ਦੋ, ਕਿਉਂਕਿ ਗਰਮੀ ਜ਼ੋਰ ਫੜਦੀ ਜਾ ਰਹੀ ਹੈ ਹੁਣ ਇੱਥੇ। ਨਹੀਂ ਨਹੀਂ, ਗਰਮੀ ਪੰਜਾਬ ਚ ਨਾ ਤੇ ਬਾਰਿਸ਼ ਆਉਣੀ ਚਾਹੀਦੀ ਨਾ ਠੰਡ, ਕਣਕਾਂ ਪੱਕੀਆਂ ਨੇ ਤੇ ਨੁਕਸਾਨ ਨਾ ਕਿਤੇ। ਇਹ ਵੀ ਗੱਲ ਸਹੀ ਹੈ। ਚਲੋ, ਮਤਲਬ ਆਪਾਂ ਇਹ ਕਹੀਏ ਵੀ ਤੁਸੀਂ ਸਾਨੂੰ ਜਿਹੜਾ ਨਾ ਸ਼ਬਦਾਂ ਦੀ ਠੰਡਕ ਭੇਜੋ ਕਿ ਅਸੀਂ ਗਰਮੀ ਨੂੰ ਸਹਿ ਸਕੀਏ। ਨਹੀਂ, ਅਸੀਂ ਤੁਹਾਨੂੰ ਬਰਫ਼ ਵੀ ਕੋਰੀਅਰ ਕਰ ਸਕਦੇ ਹਾਂ, ਕੋਈ ਚੱਕਰ ਨੀਗਾ, ਫਰਕ ਹੋ ਜਾਣੀ। ਤੁਹਾਡੇ ਕੋਲ ਬਰਫ਼ ਨਹੀਂ ਪਹੁੰਚਣੀ, ਪਾਣੀ ਪਹੁੰਚਣਾ ਸਾਡੇ ਕੋਲ। ਅਸੀਂ ਤੇ ਭੇਜਦੀ ਨਾ ਇੱਥੋਂ, ਬਾਕੀ ਕੋਰੀਅਰ ਵਾਲਿਆਂ ਦੀ ਹਨਾ, ਕੈਨੇਡਾ ਪੋਸਟ ਦੀ ਆ ਜ਼ਿੰਮੇਵਾਰੀ। ਤੇ ਜੇ ਸਾਡੇ ਕੋਲ ਪਾਣੀ ਪਹੁੰਚਿਆ ਤੇ ਗਲਤੀ ਉਹਨਾਂ ਦੀ। ਤੁਸੀਂ ਤੁਸੀਂ ਉਹਨੂੰ ਨਾ ਕਿਹੋ ਸਾਡੇ ਕੋਲ ਕੈਨੇਡਾ ਤੋਂ ਪਾਣੀ ਆਇਆ ਵਾ, ਹਨਾ, ਬੱਲੇ ਬੱਲੇ। ਵਾਹ, ਕੀ ਬਾਤ ਹੈ। ਗਗਨ ਸਾਹਿਬ ਇੱਕ ਦੋਸਤ ਆ ਸਾਡਾ, ਹੁਣ ਇੱਥੇ ਆ, ਤੇ ਉਹ ਮੋਹਾਲੀ ਤੋਂ ਸੀਗਾ ਇੰਜੀਨੀਅਰ ਮੁੰਡਾ, ਤੇ ਉਹ ਕਹਿੰਦਾ ਵੀ ਭਾਜੀ ਸਾਡੇ ਨਾ ਮਾਮੀ ਕੈਨੇਡਾ, ਮਾਮਾ ਮਾਮੀ ਕੈਨੇਡਾ ਰਹਿੰਦੇ ਸੀ, ਆਂਦੇ ਵੀ ਮਾਮੀ ਨਾ ਸਾਨੂੰ ਕਾਲੇ ਜਿਹੇ ਨਾ ਪਲਾਸਟਿਕ ਦੇ ਗਲਵਸ ਦੇ ਗਈ। ਅੱਛਾ। ਹਾਂਜੀ, ਤੇ ਅਸੀਂ ਜੇ ਪਾਉਣੇ, ਸਾਡੇ ਨਾ ਮਾਮੀ ਨੇ ਕਹਿਣਾ ਨਾ ਨਾ ਮਾਮੀ ਕੈਨੇਡਾ ਤੋਂ ਗਲਵਸ ਦੇ ਕੇ ਗਈ ਹੈ, ਨਾ ਨਾ ਪਾਇਓ। ਜਦੋਂ ਆਂਦਾ ਕੈਨੇਡਾ ਆਏ ਤੇ ਵੇਖਿਆ ਡਾਲਰ ਸਟੋਰ ਤੇ, ਉਹ ਡਾਲਰ ਦੇ ਕਿੰਨੇ ਹੀ ਪਏ।
ਵੈਸੇ ਪਰਮਿੰਦਰ ਜੀ ਗੱਲ ਤੇ ਤੁਹਾਡੀ ਸਹੀ ਹੈ, ਮੈਨੂੰ ਲੱਗਦਾ ਵੀ ਜਦੋਂ ਵਿਦੇਸ਼ਾਂ ਤੋਂ ਆਈ ਹੋਈ ਕੋਈ ਚੀਜ਼ ਤੁਹਾਨੂੰ ਮਿਲੇ ਨਾ, ਉਹਨੂੰ ਇਸਤੇਮਾਲ ਕਰਨ ਨੂੰ ਜੀ ਨਹੀਂ ਕਰਦਾ, ਬੰਦਾ ਸਾਂਭ ਸਾਂਭ ਰੱਖਦਾ, ਚਾਹੇ ਉਹ ਵਰਤਣ ਵਾਲੀ ਚੀਜ਼ ਹੋਵੇ, ਐਕਸਪਾਇਰੀ ਡੇਟ ਕਿਉਂ ਨਾ ਹੋ ਜੇ, ਪਰ ਫਿਰ ਵੀ ਬੰਦਾ ਸੰਭਾਲ ਕੇ ਰੱਖਦਾ ਕਿ ਭਾਈ ਵਿਦੇਸ਼ਾਂ ਤੋਂ ਆਈ ਆ। ਪਰ ਹੁਣ ਜਦੋਂ ਤੋਹਫੇ ਦੀ ਕੋਈ ਕੀਮਤ ਨਹੀਂ ਹੁੰਦੀ, ਪਰ ਇਹੋ ਜਿਹਾ ਤੋਹਫਾ ਵੀ ਡਾਲਤਾ ਤੁਸੀਂ ਕਾਲੇ ਰੰਗ ਦਾ ਮੋਹ ਜਾਵੇਂ ਜਿਹਦਾ ਲਿਫਾਫਾ ਲਿਆ ਕੇ ਖਿਲਾਫ ਉਹ ਬੜੀ ਪੁਰਾਣੀ ਗੱਲ ਆ। ਯੂਨੀਵਰਸਿਟੀ ਪੜ੍ਹਦੇ ਸੀ ਤੇ ਮੇਰਾ ਦੋਸਤ ਉਹ ਮਤਲਬ ਪੁਲਿਸ ਪਲਸ ਤੋਂ ਜ਼ੋਰ ਸੀਗਾ ਉਹਨਾਂ ਦਾ 91 ਚ ਉਹਨਾਂ ਛੱਡ ਆ ਗਿਆ, ਕਨੇਡਾ ਆ ਗਿਆ ਤੇ ਆਂਦਾ ਵੀ ਮੈਂ ਆਖਿਆ ਮਾਮੀ ਕਿੱਥੇ, ਮਾਮੀ ਕਿੱਥੇ ਆ, ਉਹ ਉਧਰ ਵੈਬਰਸਫੋਰਡ ਰਹਿੰਦੇ ਸੀਗੇ। ਹਾਂਜੀ, ਮਾਮੀ ਨੇ ਆਉਣਾ ਤੇ ਉਹਦੇ ਸੂਟਾਂ ਚੋਂ ਖੁਸ਼ਬੋਵਾਂ ਤੇ ਕਈ ਕੁਝ ਤੇ ਅਸੀਂ ਕਹਿਣਾ ਵੇਖ ਕਿੰਨੀ ਮਾਮੀ ਦੇ ਹੈ, ਮਹਿਕ ਆਉਂਦੀ ਉਹ। ਆਂਦਾ ਵੀ ਜਦੋਂ ਮੈਂ ਪਹੁੰਚਿਆ ਤੇ ਚਲੋ ਸੌ ਸੁ ਕੇ ਉੱਠਿਆ ਤੇ ਮਾਮੀ ਸ਼ਾਮ ਨੂੰ ਫਾਰਮ ਤੋਂ ਆਈ, ਆਂਦਾ ਉਹਨੇ ਜਿਹੜੇ ਲੋਕ ਆਪਣੇ ਨੀ ਹੁੰਦੇ ਬੂਟ ਵੱਡੇ ਵੱਡੇ ਪਾਈ ਫਿਰਦੇ ਹੁੰਦੇ, ਆਂਦਾ ਉਹ ਪਲਾਸਟਿਕ ਦੇ ਗੋਡਿਆਂ ਤੱਕ ਤੇ ਲਿਬੜੀ ਉਹ ਚਿੱਕੜ ਦੇ ਨਾਲ ਉਹ ਵਿਚਾਰੀ ਬੈਰੀ ਬੁਰੀ ਤੋੜਦੀ। ਆਂਦਾ ਵੀ ਮੈਂ ਸਾਰੀ ਸਾਰੀ ਰਾਤ ਰਜਾਈ ਚ ਮੂੰਹ ਦੇ ਕੇ ਹੱਸਦਾ। ਸੋ ਇਹ ਆ ਵੀ ਹੋ ਜਾਂਦਾ ਬਿਲਕੁਲ। ਤੇ ਮੈਂ ਵੀ ਨਾ 19 ਆਇਆ ਸੀਗਾ ਤੇ ਸਾਲ ਬਾਅਦ ਨਾ ਬੰਦੇ ਨੂੰ ਤੇ ਆਪਣੇ ਪੈਰ ਹੀ ਲੱਗਦੇ ਆ। ਮੈਂ ਇਥੋਂ ਨਾ ਕਿਸੇ ਦੋਸਤ ਲਈ ਬੂਟ ਬਾਟ ਭੇਜੇ ਤੇ ਏਦਾਂ ਹਨਾ, ਉਹ ਇੱਕ ਲੰਡੇ ਵਾਲੇ ਲੱਗਦੇ ਅੰਮ੍ਰਿਤਸਰ ਨਾ ਰੇਲਵੇ ਸਟੇਸ਼ਨ ਦੇ ਸਾਹਮਣੇ ਇੱਕ ਲੰਡਾ ਬਾਜ਼ਾਰ ਜਾਂ ਚੋਰ ਬਾਜ਼ਾਰ ਜਾਂ ਰੇਹੜੀ ਮਾਰਕੀਟ ਆ। ਹਾਂਜੀ, ਤੇ ਉਹਨੇ ਚਾ ਹੀ ਮਾਰਤਾ ਵੀ ਇਹ ਲੰਡੇ ਵਾਲੇ ਆ। ਮੈਂ ਕਿਹਾ ਹੁਣ ਤੂੰ ਲੱਭੀ ਪਾਲੀ ਹੈਗਾ ਖਾਦਮ ਸ਼ਾਇਦ ਓਹਦਾ, ਤੇ ਓਹਦੀ ਨਾ ਮੈਂ ਰਾਤੀ ਵੀ ਸੁਣਾਈ ਸੀ ਕਵਿਤਾ ਓਹਦੀ ਇੱਕ, ਜਰੂਰ ਤੋਤੇ ਜਿਹੜੇ ਪੰਜਾਬੀ ਨੂੰ ਪਿਆਰ ਕਰਨ ਵਾਲੇ ਪੰਡ ਪਿੰਡਾਂ ਵਾਲੇ, ਓਹਦੀ ਬਹੁਤ ਸੋਹਣੀਆਂ ਓਹਦੇ ਚ ਕਵਿਤਾਵਾਂ ਰਚਨਾਵਾਂ ਨੇ ਤੇ ਓਹਦੀ ਮੈਂ ਇੱਕ ਸਾਰੇ ਪਰਿਵਾਰ ਨਾਲ ਸਾਂਝੀ ਕਰਾਂਗਾ। ਓਹਦੀ ਰਚਨਾ ਦਾ ਨਾਂ ਆ ਰੱਖੇ ਕਿਤਾਬ ਅੰਦਰ ਦਿੱਤੇ ਗੁਲਾਬ ਤੇਰੇ। ਹਾਂਜੀ, ਕਿਆ ਬਾਤ ਹੈ। ਕਹਿੰਦੇ ਨੇ ਰੱਖੇ ਕਿਤਾਬ ਅੰਦਰ ਦਿੱਤੇ ਗੁਲਾਬ ਤੇਰੇ, ਪੰਨੇ ਵੀ ਬੋਲਦੇ ਨੇ ਸਦਕੇ ਜਨਾਬ ਤੇਰੇ। ਰੋਸ਼ਨ ਮੇਰਾ ਚੁਫੇਰਾ ਉਸ ਪਲ ਹੀ ਹੋ ਗਿਆ ਸੀ, ਉੱਠਿਆ ਜਦੋਂ ਸੀ ਦਿਲਬਰ ਮੁੱਖ ਤੋਂ ਨਕਾਬ ਤੇਰੇ। ਮੰਗੇ ਨਾ ਹੋਰ ਕੁਝ ਵੀ, ਹਰ ਵਾਰ ਜਾਨ ਮੰਗੇ, ਮੈਂ ਜਾਨ ਵਾਰ ਦੇਵਾਂ ਸਦਕੇ ਸ਼ਬਾਬ ਤੇਰੇ। ਮੈਂ ਤਾਲਦਾ ਹਾਂ ਪੱਕਾ, ਮੈਨੂੰ ਤੂੰ ਅਜ਼ਮਾ ਲੈ। ਮੈਂ ਤਾਲਦਾ ਹਾਂ ਪੱਕਾ, ਮੈਨੂੰ ਤੂੰ ਅਜ਼ਮਾ ਲੈ, ਪੈਰਾਂ ਚ ਕੱਚ ਮੇਰੇ ਮੋਢੇ ਰਬਾਬ ਤੇਰੇ। ਫੁੱਲਾਂ ਦੇ ਹੱਥ ਘੱਲੇ ਮੈਂ ਪਿਆਰ ਦੇ ਸੁਨੇਹੇ, ਕੰਢਿਆਂ ਦੇ ਹੱਥ ਆਏ ਤਿੱਖੇ ਜਵਾਬ ਤੇਰੇ। ਇਹ ਦਿਲ ਮੇਰੇ ਦਾ ਅੰਬਰ ਘੁੱਗੀ ਦੇ ਵਾਸਤੇ ਹੈ, ਤੇਰੀ ਉਡਾਨ ਉੱਚੀ ਹੱਥ ਵਿੱਚ ਉਕਾਬ ਤੇਰੇ। ਤੇ ਅਖੀਰ ਲਾ ਜੀ ਉਹਨਾਂ ਦਾ, ਉਹ ਤਰ੍ਹਾਂ ਦੀ ਤੇਰੇ ਘਰ ਵਿੱਚ ਸ਼ਰਾਬ ਐ ਪਰ, ਸੌ ਤਰ੍ਹਾਂ ਦੀ ਤੇਰੇ ਘਰ ਵਿੱਚ ਸ਼ਰਾਬ ਐ ਪਰ, ਘਰ ਵਿੱਚ ਨਾ ਮੈਨੂੰ ਦਿਸਦੀ ਇੱਕ ਵੀ ਕਿਤਾਬ ਤੇਰੇ, ਰੱਖੇ ਕਿਤਾਬ ਅੰਦਰ ਦਿੱਤੇ ਗੁਲਾਬ ਤੇਰੇ, ਪੰਨੇ ਵੀ ਬੋਲਦੇ ਨੇ ਸਦਕੇ ਜਨਾਬ ਤੇਰੇ। ਸੋ ਇਹ ਆ ਵੀ ਕਿਤਾਬਾਂ ਨਾਲ ਪਿਆਰ ਕਰਨਾ ਚਾਹੀਦਾ ਵਾ, ਜੇ ਘਰੇ ਕਿਤਾਬ ਆ ਗਈ ਜੇ ਪਿਆਰ ਕਰਨਾ ਚਾਹੀਦਾ। ਜੇ ਘਰੇ ਕਿਤਾਬਾਂ ਹੋਣਗੀਆਂ ਨਾ, ਜਿਹੜੀਆਂ ਸਾਡੀਆਂ ਅਗਲੀਆਂ ਪੀੜ੍ਹੀਆਂ ਉਹ ਜਰੂਰ ਵੇਖਣਗੀਆਂ ਵੀ ਇਹ ਸਾਡੇ ਘਰਦਿਆਂ ਨੇ ਬਜ਼ੁਰਗਾਂ ਨੇ ਰੱਖੀਆਂ ਵਾ, ਇਹਨੂੰ ਆਪਾਂ ਖੋਲੀਏ, ਕੁਝ ਗਿਆਨ ਹੁੰਦਾ ਵਾ। ਤੇ ਇਹ ਚੱਕਰ ਜਿਹੜੇ ਕਿਤਾਬਾਂ ਦੇ ਖੋਲਿਆ ਨਾ, ਇਹ ਬੜੇ ਸਾਲਾਂ ਬਾਅਦ ਮਿਲਦੇ ਆ ਤੇ ਯਾਦਾਂ ਤਾਜ਼ਾ ਹੋ ਜਾਂਦੀਆਂ। ਬਿਲਕੁਲ,
ਤੇ ਇਹ ਉਸ ਸਮੇਂ 'ਚ ਵਿਲਾ ਜਾਂਦੇ ਨੇ ਅਤੇ ਦੁਬਾਰਾ ਇਹਨਾਂ ਨੂੰ ਸੁੱਟਣ ਦਾ ਵੀ ਜੀਅ ਨਹੀਂ ਕਰਦਾ। ਸੋ ਵਾਕਈ ਪਰਮਿੰਦਰ ਜੀ ਬਹੁਤ ਵਧੀਆ ਲੱਗਿਆ, ਬਹੁਤ ਸੋਹਣੀਆਂ ਗੱਲਾਂ ਅਤੇ ਬਹੁਤ ਸੋਹਣਾ ਅੰਦਾਜ਼, ਅਤੇ ਮੇਰੇ ਕੋਲ ਨਾਲ ਨਾਲ ਸੁਨੇਹੇ ਵੀ ਪਹੁੰਚੇ। ਸਿਕੰਦਰ ਸਿੰਘ ਔਜਲਾ ਜੀ ਅਮੈਰੀਕਾ ਤੋਂ ਕਹਿ ਰਹੇ ਨੇ, ਕਹਿੰਦੇ ਸਾਡੇ ਘਰ ਵੀ ਮਾਂ ਨੇ ਨਾ ਕਿਸੇ ਨੂੰ ਬਦਾਮ ਨਹੀਂ ਦੇਣੇ, ਅਤੇ ਪਰ ਜਦੋਂ ਸੁਸਰੀ ਲੱਗ ਜਾਂਦੀ ਸੀ ਫਿਰ ਸੁੱਟ ਜ਼ਰੂਰ ਦਿੰਦੀ, ਅਤੇ ਅਗਲੇ ਸਾਲ ਅਸੀਂ ਹੋਰ ਲੈ ਕੇ ਜਾਣੇ ਪਿਛਲੇ ਸਾਲ ਦੇ, ਫਿਰ ਖਰਾਬ ਹੋ ਜਾਣੇ। ਅਤੇ ਆਹੀ ਹਾਲ ਕਹਿੰਦੇ ਐਡਵਿਲ ਟਾਈਨੋਲ ਦਵਾਈ ਦਾ ਵੀ ਆਹੀ ਹਾਲ ਰਹਿੰਦਾ ਘਰਾਂ ਦੇ ਵਿੱਚ ਆਮ ਤੌਰ 'ਤੇ। ਹਾਂਜੀ ਵੇਖੋ, ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ, ਠੀਕ ਹੈ। ਬਿਲਕੁਲ ਜੀ ਬਿਲਕੁਲ, ਮਾਵਾਂ ਹਮੇਸ਼ਾ ਹੀ ਚਾਹੁੰਦੀਆਂ। ਪਰ ਹਾਂ ਗੱਲ ਠੀਕ ਆ, ਕਿਸੇ ਵੇਲੇ ਬਦਾਮ ਇੱਧਰ ਉੱਧਰ ਰੱਖੇ ਜਾਂਦੇ ਹੁੰਦੇ ਸੀਗੇ ਤੇ ਫਿਰ ਵਾਕਈ ਸੁਸਰੀ ਲੱਗ ਜਾਂਦੀ। ਸੋ ਬਦਾਮਾਂ ਵਾਲੀਆਂ ਕਹਾਣੀਆਂ ਵੀ ਇੱਕ ਦਿਨ ਲੈ ਕੇ ਆਵਾਂਗੇ ਸਾਰਿਆਂ ਦੇ ਘਰੋਂ ਨਾ, ਕਢਾਉਣੇ ਨੇ ਸੁਸਰੀ ਲੱਗੇ ਬਦਾਮ। ਗਗਨ ਮੈਂ ਨਾ ਪਿਛਲੇ ਜੇ ਜਦੋਂ ਗਿਆ ਪੰਜਾਬ ਤੇ ਮੈਂ ਸਾਡਾ ਤਰਨ ਤਾਰਨ ਤੇ ਆਉਣ ਲੱਗਿਆ ਨਾ, ਮੈਂ ਅੰਮ੍ਰਿਤਸਰੋਂ ਫਲਾਈਟ ਸੀਗੀ ਤੇ ਉਹ ਅੰਮ੍ਰਿਤਸਰ ਦੀਆਂ ਵੜੀਆਂ ਲੈ ਆਉਂਦੀ ਹਨਾ। ਅੱਛਾ, ਉਹ ਵੜੀਆਂ ਲੈ ਆਉਂਦੀਆਂ ਤੇ ਮੈਡਮ ਨੇ ਉਹ ਕਿਤੇ ਡੂੰਘ ਰੱਖ ਲਈਆਂ ਹਨਾ, ਤੇ ਗੜੀਆਂ ਇੱਥੇ ਤੇ ਕਦੀ ਦਿਖੀਆਂ ਨੀ, ਤੇ ਕੀ ਤੁਰੀਆਂ ਆਉਂਦੀਆਂ ਕੀ ਚੱਕਰ ਆ, ਤੇ ਕੀੜੀਆਂ ਵੀ ਆਖਣ ਵੀ ਸਾਰੇ ਕਨੇਡਾ ਦੇ ਸਾਡੇ ਘਰ ਚ ਹੀ ਆ। ਤੇ ਉਹ ਮੈਡਮ ਨੇ ਕਦੇ ਰੱਖੀਆਂ ਸੀ ਤੇ ਉਹ ਲਿਫਾਫੇ ਦਾ ਮੂੰਹ ਖੁੱਲਾ ਰਹਿ ਗਿਆ। ਲੈ ਮੈਂ ਕਿਹਾ ਤੂੰ ਖਵਾ ਦਾ, ਤੂੰ ਖਵਾ ਲਾ ਅੰਮ੍ਰਿਤਸਰ ਦੀਆਂ ਵੜੀਆਂ। ਮਤਲਬ ਕੀੜੀਆਂ ਹੀ ਅੰਮ੍ਰਿਤਸਰ ਦੀਆਂ ਬੜੀਆਂ ਖਾ ਗਈਆਂ। ਸ਼ੁਕਰ ਹੈ ਤੁਹਾਡੇ ਤਾਂ ਕੀੜੀਆਂ ਖਾਧੀਆਂ, ਕੀੜੀਆਂ ਨੇ ਮਤਲਬ ਖਾਧੀਆਂ। ਮੇਰੇ ਨਾਲ ਤਾਂ ਇਸ ਤੋਂ ਵੀ ਵੱਡੀ ਘਟਨਾ ਵਾਪਰੀ ਸੀ। ਮੈਂ ਇੱਕ ਵਾਰ ਬੜੇ ਚਾਅ ਨਾਲ ਅੰਮ੍ਰਿਤਸਰ ਦੀਆਂ ਬੜੀਆਂ ਲੈ ਕੇ ਆਈ, ਪਰਮਿੰਦਰ ਜੀ ਯਕੀਨ ਮੰਨੋ ਜਦੋਂ ਉਹਨਾਂ ਨੂੰ ਬਣਾ ਲਿਆ ਉਸ ਤੋਂ ਬਾਅਦ ਨਾ ਕਾਲਾ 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 ਉਹਦੇ ਉੱਪਰ ਤੁਰਦਾ ਫਿਰੇ, ਅਤੇ ਮੇਰੀ ਬੇਟੀ ਕਹਿੰਦੀ ਮੰਮਾ ਜੀਰੇ ਨੂੰ ਕੀ ਹੋ ਗਿਆ, ਇਹ ਗੋਲ ਗੋਲ ਕਿਉਂ ਹੈ? ਅਤੇ ਮੈਨੂੰ ਤਾਂ ਬਾਅਦ 'ਚ ਪਤਾ ਲੱਗਿਆ ਵੀ ਉਹ ਤਾਂ ਸਾਰਾ ਹੀ ਢੋਲਾ ਸੀ। ਸ਼ੁਕਰ ਕਰੋ ਕਿਸੇ ਨੇ ਖਾਧਾ ਨਹੀਂ ਸੀ। ਤੇ ਪਰ ਉਸ ਤੋਂ ਬਾਅਦ ਮੈਂ ਉਹ ਵੜੀਆਂ ਜਿਹੜੀਆਂ ਦੁਬਾਰਾ ਲੈ ਕੇ ਨਹੀਂ ਆਉਂਦੀਆਂ, ਤੇ ਹੁਣ ਮਨ 'ਚ ਇਹੀ ਵਹਿਮ ਰਹਿੰਦਾ ਵੀ ਦੁਬਾਰਾ ਨਾ ਕਿਤੇ ਉਹ ਕਹਾਣੀ ਬਣ ਜੇ, ਵੀ ਰੱਬ ਨਾ ਕਰੇ ਕਿਤੇ ਬੰਦਾ ਘੱਟ ਲਾਈਟ ਦੇ ਵਿੱਚ ਰੋਟੀ ਖਾਵੇ, ਤੇ ਫਿਰ ਤਾਂ ਸਾਰੇ ਹੀ ਖਾਧੇ ਜਾਣੇ ਸੀ। ਸਾਫ ਧੂਫ ਕਰਕੇ ਨਾ ਸਬਜ਼ੀਆਂ ਦਾਲਾਂ ਚੁੱਕ ਕੇ ਜਿੱਦਾਂ ਚੁੱਕ ਕੇ ਥਾਲ ਵਿੱਚ ਪਾ ਕੇ ਫਿਰ ਹੀ ਖਾਣਾ ਚਾਹੀਦਾ। ਮੈਂ ਨਾ ਕਹਿੰਦਾ ਚਟਨੀ ਦਾ ਨਾ ਪੂਤਨੇ ਤੇ ਉਹਦੀ ਪਿਆਜ਼ ਵਾਲੀ ਚਾਹੀਦਾ ਪੂਤਨਾ ਇੱਥੋਂ, ਤੇ ਉਹ ਮੈਂ ਮੇਰੀ ਆਦਤ ਆ ਵੀ ਆਪ ਮੈਂ ਚੰਗੀ ਤਰ੍ਹਾਂ ਧੋ ਕੇ ਨਾ ਫਿਰ ਉਹਨੂੰ ਗ੍ਰਾਇੰਡ ਕਰਦਾ ਨਾ ਜੀ। ਉਹ ਮੈਂ ਵੇਖਿਆ ਕੀੜੇ ਜੇ ਤੁਰੇ ਫਿਰਦੇ ਆ, ਉਹ ਦਿਨ ਗਿਆ ਨੀ ਸਟੋਰ ਤੋਂ ਪੂਤਨਾ ਲਿਆਂਦਾ ਆਪ ਚ ਲਾ ਲਈਦਾ ਵਾ, ਤੇ ਪਤਾ ਨੀ ਸਫਾਈ ਵੱਲ ਲੋਕ ਕਿਉਂ ਨੀ ਧਿਆਨ ਦਿੰਦੇ। ਚਲੋ ਕਾਲ ਲੰਮੀ ਹੋ ਗਈ ਤਾਂ ਗੱਡੀ ਆ ਜਾਣੀ ਆ ਤੇ ਕਿਸੇ ਨੂੰ ਮੌਕਾ। ਬਿਲਕੁਲ ਜੀ ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ, ਬਹੁਤ ਸੋਹਣੀਆਂ ਗੱਲਾਂ ਦੀ ਸਾਂਝ ਪਾਈ ਪ੍ਰੋਗਰਾਮ ਦੇ ਨਾਲ ਤੁਸੀਂ ਜੁੜੇ ਤੇ ਰਚਨਾ ਤੁਸੀਂ ਬਾ ਕਮਾਲ ਅੰਦਾਜ਼ 'ਚ ਸੁਣਾਈ, ਅਤੇ ਦਵਿੰਦਰ ਕੌਰ ਜੀ ਲੁਧਿਆਣਾ ਪਿੰਡ ਹੰਬੜਾ ਵਾਲੇ ਕਹਿ ਰਹੇ ਪਰਮਿੰਦਰ ਜੀ ਬਹੁਤ ਵਧੀਆ ਸੋਹਣਾ ਅੰਦਾਜ਼, ਅਤੇ ਨਾਲ ਹੀ ਅਰਸ਼ਦੀਪ ਜੀ ਜੈਗੜ੍ਹ ਤੋਂ ਕਹਿ ਰਹੇ ਹਾਂਜੀ ਕਿਤਾਬ ਘਰ ਦੇ ਵਿੱਚ ਹੋਣਾ ਤਾਂ ਘਰ ਦੇ ਵਿੱਚ ਬਰਕਤ ਰਹਿੰਦੀ ਹੈ, ਕਿਤਾਬਾਂ ਨੂੰ ਪਿਆਰ ਅਤੇ ਸਤਿਕਾਰ ਜਿਹੜਾ ਸਾਨੂੰ ਜ਼ਰੂਰ ਕਰਨਾ ਚਾਹੀਦਾ। ਸੋਹਣੀਆਂ ਗੱਲਾਂ ਦਲਵੀਰ ਜੀ ਟੋਰਾਂਟੋ ਕੈਨੇਡਾ ਤੋਂ ਪ੍ਰੋਗਰਾਮ ਦੇ ਨਾਲ ਜੁੜ ਚੁੱਕੇ ਨੇ, ਅਤੇ ਸਤਿ ਸ਼੍ਰੀ ਅਕਾਲ ਕਹਿ ਰਹੇ ਨੇ ਜੀ, ਕਹਿੰਦੇ ਇਹ ਗੱਲਾਂ ਬਹੁਤ ਸੋਹਣੀਆਂ, ਅਤੇ ਬਖਸ਼ੀ ਜੀ ਕਹਿ ਰਹੇ ਆ ਪਰਮਿੰਦਰ ਖਹਿਰਾ ਜੀ ਆਊਟਸਟੈਂਡਿੰਗ ਰਚਨਾ ਅਤੇ ਗੱਲਾਂ ਜਿਹੜੀਆਂ ਨੇ ਬਾਕਮਾਲ, ਬਹੁਤ ਬਹੁਤ ਸ਼ੁਕਰੀਆ। ਅਤੇ ਲਓ ਜੀ ਹੁਣ ਪ੍ਰੋਗਰਾਮ ਦੇ ਵਿੱਚ ਅਗਲੇ ਸਾਡੇ ਨਾਲ ਜੁੜਨ ਜਾ ਰਹੇ ਨੇ ਰਾਣਾ ਜਹਾਂਗੀਰ ਜੀ ਬੈਲਜੀਅਮ ਤੋਂ, ਪਰ ਨਾਲ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਜਿਹੜੀਆਂ ਮੇਰੇ ਕੋਲ ਬੋਲੀਆਂ ਪਹੁੰਚੀਆਂ ਹੋਈਆਂ ਨੇ ਨਾ ਉਹ ਵੀ ਸੁਣਾ ਦੇਵਾਂ, ਕਿਉਂਕਿ ਜਗਜੀਤ ਜੀ ਜਿਹੜੇ ਆ ਇੰਤਜ਼ਾਰ ਕਰ ਰਹੇ ਆ ਜੀ ਆਪਣੀਆਂ ਬੋਲੀਆਂ ਦਾ, ਅਤੇ ਆਓ ਸੁਣੀਏ। ਚੰਨ ਪ੍ਰਦੇਸੀ ਰੇਡੀਓ ਪੇਸ਼ਕਰਤਾ ਮੈਡਮ ਗਗਨਦੀਪ ਕੌਰ ਜੀ ਨੂੰ ਜਗਜੀਤ ਸਿੰਘ ਰਤਨ ਪਿੰਡ ਕੋਟ ਗੁਰੂ ਵੱਲੋਂ ਬਹੁਤ ਹੀ ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਰੌਣਕ ਵਿਹੜੇ ਦੀ ਪ੍ਰੋਗਰਾਮ ਦੇ ਵਿੱਚ ਆਪਣੀਆਂ ਬੋਲੀਆਂ ਦੀ ਸ਼ਮੂਲੀਅਤ ਲੈ ਕੇ ਹਾਜ਼ਰ ਹਾਂ ਜੀ। ਹੋ ਸੋਨੀ ਮੇਲਣੇ ਨੱਚਣ ਵਾਲੀ ਇਹ ਬਹੁਤਾ ਨਾ ਸ਼ਰਮਾਈਏ, ਨੀ ਜਾਂ ਕੁੰਡ ਕੱਢਦੀ ਬਹੁਤੀ ਸੋਹਣੀ, ਹੋ ਜਾਂ ਕੁੰਡ ਕੱਢਦੀ ਬਹੁਤੀ ਸੋਹਣੀ, ਜਾਂ ਕੁੰਡ ਕੱਢਦੀ ਕਾਣੀ, ਨੀ ਤੂੰ ਤਾਂ ਮੈਨੂੰ ਲੱਗੇ ਸ਼ਕੀਨਣ, ਹੋ ਤੂੰ ਤਾਂ ਮੈਨੂੰ ਲੱਗੇ ਸ਼ਕੀਨਣ, ਕੁੰਡ 'ਚੋਂ ਅੱਖ ਪਛਾਣੀ ਖੁੱਲ੍ਹ ਕੇ ਨੱਚ ਲੈ ਨੀ, ਬਣ ਗਿੱਧਿਆਂ ਦੀ ਰਾਣੀ ਖੁੱਲ੍ਹ ਕੇ ਨੱਚ ਲੈ ਨੀ, ਬਣ ਗਿੱਧਿਆਂ ਦੀ ਰਾਣੀ ਖੁੱਲ੍ਹ ਕੇ ਨੱਚ ਲੈ ਨੀ। ਹੋ ਤਿੱਖਾ ਤੇਰਾ ਨੱਕ ਨੀ ਕੁੜੀਏ ਕੋਕਾ ਏ ਨਗ ਵਾਲਾ, ਨੀ ਗੋਰਾ ਰੰਗ ਮੱਖਣ ਦਾ ਪੇੜਾ, ਹੋ ਗੋਰਾ ਰੰਗ ਮੱਖਣ ਦਾ ਪੇੜਾ, ਸੂਟ ਪਾਉਣੀ ਏ ਕਾਲਾ, ਨੀ ਸੋਹਣੇ ਉੱਤੇ ਸੁਹਾਗਾ ਕੁੜੀਏ, ਹੋ ਸੋਹਣੇ ਉੱਤੇ ਸੁਹਾਗਾ ਕੁੜੀਏ, ਮੁੱਖ ਤੇ ਤਿਲ ਜੋ ਕਾਲਾ ਪਟਤਾ ਤਾਰੋ ਨੇ, ਮੁੰਡਾ ਤਵੀਤਾਂ ਵਾਲਾ ਪਟਤਾ ਤਾਰੋ ਨੇ, ਮੁੰਡਾ ਤਵੀਤਾਂ ਵਾਲਾ ਪਟਤਾ ਤਾਰੋ ਨੇ। ਹੋ ਆਈ ਨੀ ਮੇਲਣੇ ਜਾਈ ਨੀ ਮੇਲਣੇ,
ਖਾਈ ਨੀ ਮੇਲਣੇ ਜਾਈ ਨੀ ਮੇਲਣੇ ਪੱਬਾਂ ਪਾਰ ਨੱਚ ਕੇ ਦਿਖਾਈ ਨੀ ਮੇਲਣੇ ਪੱਬਾਂ ਪਾਰ ਨੱਚ ਕੇ ਦਿਖਾਈ ਨੀ ਮੇਲਣੇ ਹੋ ਆਈ ਨੀ ਮੇਲਣੇ ਜਾਈ ਨੀ ਮੇਲਣੇ ਆਈ ਨੀ ਮੇਲਣੇ ਜਾਈ ਨੀ ਮੇਲਣੇ ਗਿੱਧਿਆਂ ਚ ਰਹਿਣ ਕਲਾਈ ਨੀ ਮੇਲਣੇ ਗਿੱਧਿਆਂ ਚ ਰਹਿਣ ਕਲਾਈ ਨੀ ਮੇਲਣੇ ਹੋ ਆਈ ਨੀ ਮੇਲਣੇ ਜਾਈ ਨੀ ਮੇਲਣੇ ਆਵੀ ਨੀ ਮੇਲਣੇ ਜਾਵੀ ਨੀ ਮੇਲਣੇ ਬਣ ਕੇ ਪਰਾਉਣੀ ਜਾਈ ਨੀ ਮੇਲਣੇ ਬਣ ਕੇ ਪਰਾਉਣੀ ਜਾਈ ਨੀ ਮੇਲਣੇ ਬਹੁਤ ਬਹੁਤ ਧੰਨਵਾਦ ਜੀ ਵਾਹ ਜੀ ਵਾਹ ਬਹੁਤ ਸੋਹਣੀਆਂ ਬੋਲੀਆਂ ਜਗਜੀਤ ਜੀ ਬਹੁਤ ਬਹੁਤ ਸ਼ੁਕਰੀਆ ਇੱਕ ਸੁਨੇਹਾ ਜਿਹੜਾ ਤ੍ਰਿਲੋਚਨ ਜੀ ਵੱਲੋਂ ਸਾਡੇ ਕੋਲ ਪਹੁੰਚਿਆ ਇੰਡੀਆਨਾ ਤੋਂ ਆਓ ਇਹ ਵੀ ਸੁਣੀਏ ਜੀ ਭੈਣ ਜੀ ਸਤਿ ਸ਼੍ਰੀ ਅਕਾਲ ਜੀ ਤ੍ਰਿਲੋਚਨ ਬੋਲ ਰਿਹਾ ਸੁਣ ਰਿਹਾ ਜੀ ਪ੍ਰੋਗਰਾਮ ਆ ਭਾਈ ਸਾਹਿਬ ਵੀ ਬਹੁਤ ਸਹਾ ਕੇ ਗਏ ਨੇ ਸੁਰਜੀਤ ਸਿੰਘ ਦਾ ਪ੍ਰੋਗਰਾਮ ਬਹੁਤ ਸੋਹਣਾ ਬੋਲੇ ਨੇ ਸਾਰੇ ਸਾਰਿਆਂ ਨੇ ਬਹੁਤ ਵਧੀਆ ਗੱਲਬਾਤ ਕੀਤੀ ਹੈ ਸੁਣਦੇ ਹਾਂ ਜੀ ਓਕੇ ਬਹੁਤ ਬਹੁਤ ਸ਼ੁਕਰੀਆ ਤ੍ਰਿਲੋਚਨ ਜੀ ਪ੍ਰੋਗਰਾਮ ਦੇ ਨਾਲ ਜੁੜੇ ਸੁਨੇਹੇ ਦੇ ਜ਼ਰੀਏ ਤੁਸੀਂ ਸਾਂਝ ਪਾਈ ਬਹੁਤ ਬਹੁਤ ਸ਼ੁਕਰੀਆ ਅਤੇ ਲਓ ਜੀ ਰਾਣਾ ਜਹਾਂਗੀਰ ਜੀ ਇਸ ਵੇਲੇ ਸਾਡੇ ਨਾਲ ਬੈਲਜੀਅਮ ਤੋਂ ਸੋ ਰਾਣਾ ਜੀ ਬਹੁਤ ਬਹੁਤ ਸਵਾਗਤ ਪ੍ਰੋਗਰਾਮ 'ਚ ਬਹੁਤ ਸ਼ੁਕਰੀਆ ਜੀ ਸਤਿ ਸ਼੍ਰੀ ਅਕਾਲ ਜੀ ਸਭ ਨੂੰ ਜਿੱਥੇ ਜਿੱਥੇ ਜੀ ਬੈਠੇ ਰਹੇ ਨੇ ਸਭ ਨੂੰ ਸਲਾਮ ਸਤਿ ਸ਼੍ਰੀ ਅਕਾਲ ਮੇਰਾ ਜੀ ਬਹੁਤ ਮਿਹਰਬਾਨੀ ਮਤਲਬ ਨੇ ਸੁਪਨਾ ਹਾਂਜੀ ਇੱਦਾਂ ਸਰਨਾਮਾ ਹੈ ਸੁਪਨਾ ਜੀ ਆ ਜਾਓ ਫਿਰ ਨੀਂਦਰ ਦੇ ਵਿੱਚ ਸੁਪਨਾ ਰੋਇਆ ਨੀਂਦਰ ਦੇ ਵਿੱਚ ਸੁਪਨਾ ਰੋਇਆ ਇਹ ਕੀ ਹੋਇਆ ਇਹ ਕੀ ਹੋਇਆ ਨੀਂਦਰ ਦੇ ਵਿੱਚ ਮੈਂ ਸੁਪਨੇ ਨੂੰ ਛਾਤੀ ਦਾਨਵਾ ਇੱਕ ਚੋਂ ਕੀ ਰੱਤ ਪਿਲਾਵਾਂ ਜਿਨੇ ਦਾ ਹਰ ਰੋਗ ਮਿਟਾਵਾਂ ਸੁਪਨਾ ਅੱਖ ਦੇ ਵਿੱਚ ਸਜਾਵਾਂ ਤੇਰੇ ਕਿਉਂ ਸੁਪਨੇ ਦਾ ਹੰਝ ਚੋਇਆ ਇਹ ਕੀ ਹੋਇਆ ਇਹ ਕੀ ਹੋਇਆ ਨੀਂਦਰ ਦੇ ਵਿੱਚ ਸੁਪਨੇ ਦਾ ਸੀ ਲਾਲ ਪੰਘੂੜਾ ਟੂਟੇ ਤੇ ਮਾਂ ਖੜਕੇ ਚੂੜਾ ਉੱਤੋਂ ਖੁੱਲ ਖੁੱਲ ਜਾਵੇ ਜੂੜਾ ਯਾਦਾਂ ਦਾ ਰੰਗ ਐਡਾ ਗੂੜਾ ਵਿੰਦੇ ਵਿੰਦੇ ਟਿਕੜਾ ਹੋਇਆ ਇਹ ਕੀ ਹੋਇਆ ਇਹ ਕੀ ਹੋਇਆ ਨੀਂਦਰ ਦੇ ਵਿੱਚ ਖੁੱਲੀ ਅੱਖ ਤੇ ਚੰਦਰਾ ਮੋਇਆ ਮੈਂ ਬੜਾ ਚਿਰ ਬਹਿ ਕੇ ਰੋਇਆ ਸੁਪਨਾ ਸੁਪਨੇ ਵਿੱਚ ਪਰੋਇਆ ਤੇਰਨਾ ਸੁਪਨਾ ਨੇੜੇ ਹੋਇਆ ਐਸਾ ਭੈੜੇ ਬੂਹਾ ਟੋਇਆ ਇਹ ਕੀ ਹੋਇਆ ਇਹ ਕੀ ਹੋਇਆ ਬਹੁਤ ਲੰਬੀ ਨਜ਼ਰ ਨੇ ਤਿੰਨ ਬੰਦ ਕਹਿ ਕੇ ਬਸ ਠੀਕ ਹੋ ਗਿਆ ਟਾਈਮ ਦੀ ਕਿਆ ਬਾਤ ਹੈ ਕਿਆ ਬਾਤ ਹੈ ਰਾਣਾ ਜੀ ਬਹੁਤ ਸੋਹਣੀ ਰਚਨਾ ਤੇ ਤੁਹਾਡੀ ਆਵਾਜ਼ ਬਹੁਤ ਸੋਹਣੀ ਹੈ ਬਹੁਤ ਸੋਹਣੇ ਅੰਦਾਜ਼ 'ਚ ਤੁਸੀਂ ਜਿਹੜਾ ਸਾਡੇ ਨਾਲ ਰਚਨਾਵਾਂ ਦੀ ਸਾਂਝ ਪਾਉਂਦੇ ਜੀ ਕਰਦਾ ਹੈ ਕਿ ਤੁਸੀਂ ਰਚਨਾਵਾਂ ਸਾਂਝੀਆਂ ਕਰਦੇ ਜਾਓ ਅਤੇ ਅਸੀਂ ਸੁਣਦੇ ਜਾਈਏ ਬਹੁਤ ਸਾਰੇ ਪਰਿਵਾਰਕ ਮੈਂਬਰ ਜਿਹੜੇ ਆ ਉਹ ਪਸੰਦ ਕਰ ਰਹੇ ਨੇ ਅਤੇ ਰਾਣਾ ਜਹਾਂਗੀਰ ਜੀ ਬਹੁਤ ਵਧੀਆ ਰਚਨਾ ਪਰਮਿੰਦਰ ਖਹਿਰਾ ਜੀ ਜਿਹੜੇ ਆ ਕੈਨੇਡਾ ਤੋਂ ਕਹਿ ਰਹੇ ਨੇ ਬਖਸ਼ੀ ਜੀ ਕਹਿ ਰਹੇ ਆ ਖੂਬਸੂਰਤ ਰਚਨਾ ਮਾਸ਼ਾ ਅੱਲਾ ਸੋ ਕਿਆ ਬਾਤ ਹੈ
ਤੇ ਨਾਲ ਹੀ ਜਿਹੜੇ ਵੋਲਵਰ ਹੈਮਟਨ ਤੋਂ ਮਨਪ੍ਰੀਤ ਜੀ ਕਹਿ ਰਹੇ ਆ ਕਿ ਬਹੁਤ ਸੋਹਣੀ ਰਚਨਾ ਜਹਾਂਗੀਰ ਜੀ ਦੀ, ਪਰਮਿੰਦਰ ਜੀ ਦੀਆਂ ਗੱਲਾਂ ਵੀ ਬਹੁਤ ਸੋਹਣੀਆਂ, ਗੁਰਜੀਤ ਜੀ ਤੇ ਚਰਨਜੀਤ ਜੀ ਵੀ ਜਿਹੜੇ ਪ੍ਰੋਗਰਾਮ ਦੇ ਨਾਲ ਜੁੜੇ ਨੇ ਉਹ ਵੀ ਜਿਹੜਾ ਪਸੰਦ ਕਰ ਰਹੇ ਨੇ, ਬਹੁਤ ਬਹੁਤ ਸ਼ੁਕਰੀਆ ਰਾਣਾ ਜੀ ਪ੍ਰੋਗਰਾਮ ਨਾਲ ਜੁੜਨ ਲਈ, ਇਸ ਮੰਚ ਤੇ ਆਉਣ ਦੇ ਲਈ, ਸਾਡੇ ਸਵੇੜੇ ਚ ਰੌਣਕਾਂ ਲਾਉਣ ਦੇ ਲਈ ਸ਼ੁਕਰੀਆ। ਸੋ ਬਿਲਕੁਲ ਜੀ, ਪ੍ਰੋਗਰਾਮ ਦੇ ਵਿੱਚ ਅਗਲਾ ਜਿਹੜਾ ਸੁਨੇਹਾ ਪਹੁੰਚ ਗਿਆ ਗੁਰਜੀਤ ਜੀ ਤੇ ਸ਼ਰਨਜੀਤ ਜੀ ਕੌਰ ਵੱਲੋਂ, ਕਹਿ ਰਹੇ ਪਿਛਲੇ ਸਾਲ ਗਗਨ ਜੀ ਅਸੀਂ ਵੀ ਅੰਮ੍ਰਿਤਸਰ ਦੀਆਂ ਬੜੀਆਂ ਲੈ ਕੇ ਆਏ ਸੀ ਅੰਮ੍ਰਿਤਸਰ ਤੋਂ, ਪਰ ਮੈਨੂੰ ਵੀ ਲੱਗਦਾ ਹੈ ਕਿ ਹੁਣ ਸਹੀ ਚੀਜ਼ ਨਹੀਂ ਮਿਲਦੀ ਹੈ, ਮਿਲਾਵਟ ਵਾਲੀ ਚੀਜ਼ ਜਿਹੜੀ ਹੈ ਹੁੰਦੀ ਹੈ, ਬਾਕੀ ਤੁਸੀਂ ਜ਼ਿਆਦਾ ਜਾਣਦੇ ਹੋ। ਸੋ ਗੁਰਜੀਤ ਜੀ ਮੇਰੇ ਦੋ ਵਾਰ ਐਕਸਪੀਰੀਅੰਸ ਰਹੇ ਨੇ, ਇੱਕ ਵਾਰ ਮਿੱਟੀ ਦੀ ਕਿਰਕ ਅਤੇ ਦੂਜੀ ਵਾਰ ਕੀੜੇ ਨਿਕਲੇ, ਅਤੇ ਤੀਜੀ ਵਾਰ ਬੜੀਆਂ ਲੈ ਕੇ ਆਉਣ ਦੀ ਹੁਣ ਹਿੰਮਤ ਨਹੀਂ ਹੋਈ ਹੈ, ਅਤੇ ਹੁਣ ਬੜੀਆਂ 'ਚ ਮਿਰਚ ਵੀ ਬਾਹਲੀ ਹੁੰਦੀ ਹੈ। ਸੋ ਇਸ ਕਰਕੇ ਮਨ ਸਮਝਾ ਲਿਆ ਕਿ ਭਾਈ ਦਾਲ ਰੋਟੀ ਖਾਓ ਅਤੇ ਤੰਦਰੁਸਤ ਰਹੋ, ਸਬਜ਼ੀਆਂ ਖਾਓ, ਸਲਾਦ ਖਾਓ, ਫਰੂਟ ਖਾਓ। ਸੋ ਫਿਲਹਾਲ ਹੁਣ ਆਪਾਂ ਨੂੰ ਟਾਈਮ ਕਹਿ ਰਿਹਾ, ਹੁਣ ਤੁਸੀਂ ਇੱਥੋਂ ਜਾਓ, ਅਤੇ ਨਾਲ ਹੀ ਨਾ ਸਤਪਾਲ ਕਿੰਗਰਾ ਜੀ ਤੁਹਾਡੇ ਨਾਲ ਵਾਅਦਾ, ਤੁਹਾਡੀ ਜਿਹੜੀ ਰਚਨਾ ਰਹਿ ਗਈ ਹੈ ਜਸਵੀਰ ਭਲੂਰੀਆ ਜੀ ਦੀ ਲਿਖੀ ਹੋਈ, ਇਹਦੀ ਮੈਂ ਸਾਂਝ ਜ਼ਰੂਰ ਪਾਊਂਗੀ ਅਗਲੇ ਪ੍ਰੋਗਰਾਮ 'ਚ। ਸੋ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਬੂਰਾ, ਗਗਨ ਨੂੰ ਹੁਣ ਮਾਫ਼ ਕਰੋ ਕਿਉਂਕਿ ਟਾਈਮ ਹੋ ਗਿਆ ਪ੍ਰੋਗਰਾਮ ਦਾ ਪੂਰਾ। ਸੋ ਸੋਹਣੀ ਜੀ ਬੋਲੀ ਜਿਹੜੀ ਹੈ ਸਤਪਾਲ ਜੀ ਵੱਲੋਂ, ਅੱਜ ਬਹੁਤ ਸਾਰੇ ਸੁਨੇਹੇ ਰਹਿ ਗਏ, ਜਸਵਿੰਦਰ ਜੀ ਤੁਹਾਡੇ ਸੁਨੇਹੇ ਵੀ ਰਹਿ ਗਏ ਆ। ਸੋ ਜਸਵਿੰਦਰ ਜੀ ਕਹਿ ਰਹੇ ਆ, ਸੋ ਜੀ ਜੀ 17 ਅਪ੍ਰੈਲ ਨੂੰ ਭੀਮ ਸੈਨ ਜੀ ਦੀ ਮੈਰਿਜ ਐਨੀਵਰਸਰੀ ਹੈ, ਗੀਤ ਕੋਈ ਭੰਗੜੇ ਵਾਲਾ ਹੋਣਾ ਚਾਹੀਦਾ, ਨੈਕਸਟ ਟਾਈਮ ਘਰਵਾਲੀ ਨੂੰ ਕਪਾਹ ਦਾ ਫੁੱਲ ਦਿਓ ਕ੍ਰਿਸ਼ਨ ਜੀ। ਸੋ ਕਿਆ ਬਾਤ ਹੈ, ਬਿਲਕੁਲ ਗੱਲ ਸਹੀ ਹੈ, ਅਤੇ ਹੁਣ ਬਹੁਤ ਸਾਰੇ ਸੁਨੇਹੇ ਅੱਜ ਫਿਰ ਰਹਿਣ ਵਾਲੇ ਨੇ, ਇਸ ਕਰਕੇ ਮੈਂ ਫਿਰ ਹਮੇਸ਼ਾ ਦੀ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਕਹੂੰਗੀ ਅੱਜ ਵੀ ਗਗਨ ਨੂੰ ਮਾਫ਼ ਕਰ ਦਿਓ। ਸੋ ਹੁਣ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਹੁਣ ਆਪਣੀ ਸਾਂਝ ਪਊਗੀ ਤੁਹਾਡੇ ਸਾਰਿਆਂ ਦੇ ਨਾਲ ਸੋਮਵਾਰ ਨੂੰ, ਕਿਉਂਕਿ ਹੁਣ ਕੁਝ ਕੁ ਦਿਨ ਆਪਾਂ ਚੱਲੇ ਆ ਛੁੱਟੀਆਂ 'ਤੇ। ਸੋ ਸੋਮਵਾਰ ਨੂੰ ਮਿਲਾਂਗੇ, ਤਦ ਤੱਕ ਦੇ ਲਈ ਦਿਓ ਗਗਨਦੀਪ ਨੂੰ ਇਜਾਜ਼ਤ, ਅਤੇ ਜੁੜੇ ਰਹੋ ਰੇਡੀਓ ਚੰਨ ਪਰਦੇਸੀ ਦੇ ਨਾਲ।